नमस्कार, सत श्री अकाल। तुसीं वेख रहे हो इंडिया न्यूज़ पंजाब ते पंजाब पॉइंट्स। तुहाडा स्वागत है। पंजाब पॉइंट दे विच अज गल करांगे शिरोमणी गुरद्वारा प्रबंधक कमेटी दियां चोणां दा। SGPC दी चोणां आखिर क्यों देर हो रही ने, इसका कारण की है? सो सवाल जो बनते ने वो यही ने कि SGPC दियां चोणां ते सवाल ही क्यों खड़ा हो रहा है, आखिर की कारण है कि इस दे उपर सवाल खड़े हो रहे ने। दूसरा सवाल, SGPC चोणां च देरी क्यों, आखिर इस दे विच डिले क्यों हो रहा है, की कारण ने, SGPC दी चोणां क्यों नहीं हो रही? 2011 च चोणां होईयां, उस तो बाद अज तक चोणां दोबारा यानी मुड़ तो क्यों नहीं हुईयां? तीजा सवाल, SGPC ते सियासत दा की तालुक है? SGPC धार्मिक संस्था है पर उसका सियासत दे नाल तालुक की है, ये जानने की कोशिश करांगे। तो चौथा सवाल, की SGPC च वध रहा है या कह सकते हैं कि इस दे विच वध रही है सियासी दखलअंदाजी, सियासत तो SGPC दा की लेना है? लोग भी ये जानना चाहते हैं कि धार्मिक संस्था है SGPC ते उसका सियासत नाल की लेन देन है। SGPC दियां चोणां नूं लैके सूबे की सियासत गरमा गई है। हर दिन सियासतदानां दे वल्लों आ रहे SGPC चोणां नूं लैके बयानां तों बाद हुण इन्हां चोणां नूं छेती करवाउण दी भी गल सामने आ रही है। इस बाबत प्रधानमंत्री तक अपील की गई है ते सियासी पार्टियां भी इन्हां धार्मिक चोणां दे विच काफ़ी दिलचस्पी दिखा रही ने, जिस नाल इन्हां चोणां दे सियासीकरण दे भी इल्जाम लग रहे ने। पर आखिर मामला की है, छोटी जी रिपोर्ट। SGPC यानी श्रोमणी गुरद्वारा प्रबंधक कमेटी सिखा की सिरमौर धार्मिक संस्था जिड़ी कि 1920 होन चाहिए सी, पर मौजूदा समय च इस संस्था के सियासीकरण और इस दियां चोणां नूं लैके सूबे की सियासत हुण भग गई है। पिछलियां SGPC दियां चोणां च अकाली दल ते संत समाज ने मिलकर 170 सीटां चों 157 सीटां जितियां सन। यह चोणां सन 2011 च होईयां सन, पर हर 5 साल च होण वालियां चोणां 2011 तो बाद अज तक नहीं होईयां। सहजधारी सिखां नूं वोटिंग अधिकार देण दे मामले दे अदालत च होण कारण पहला चोणां ते स्टे ते फिर इस मामले दे अगे वधण दे नाल मुड़ तों 2016 नूं होण वालियां चोणां नहीं हो सकियां। इस नाल हुण SGPC दियां चोणां दे मुड़ तों करवाउण दे लई सूबे दी सियासत पक गई है ते इस संबंधी आम आदमी पार्टी दे विधायक HS फूलका ने अज प्रधानमंत्री नरेंद्र मोदी नूं इस संबंधी छेती चोणां करवाउण दे लई पत्र भी लिखिया है। ਇਹ ਬਿਲਕੁਲ ਇਹਨਾਂ ਦਾ ਕਾਰਜਕਾਲ 2016 'ਚ ਪੂਰਾ ਹੋ ਗਿਆ ਅਤੇ ਉਸ ਤੋਂ ਮਗਰੋਂ ਜਿਹੜਾ ਇਹ ਬਿਲਕੁਲ ਗੈਰ ਕਾਨੂੰਨੀ ਤਰੀਕੇ ਦੇ ਨਾਲ ਇਹ ਇਸ ਟਾਈਮ ਚੱਲ ਰਹੇ ਆ, ਇਹ SGPC ਦੇ ਪ੍ਰਬੰਧ ਦੇ ਦਾ ਇਹਨਾਂ ਨੂੰ ਕੋਈ ਹੱਕ ਨਹੀਂ। ਇਹ 2011 ਦੇ ਚੁਣੇ ਹੋਏ ਮੈਂਬਰਾਂ ਨੂੰ ਇਹ ਇੱਕ ਤਰ੍ਹਾਂ ਦੀ ਇਲੀਗਲ ਆਕੂਪੇਸ਼ਨ ਆ ਹੁਣ SGPC ਦੀ, ਜਿਹੜਾ ਇਹ ਮੈਂਬਰ ਜੋ ਕਰ ਰਹੇ ਨੇ ਇਹ ਗੈਰ ਕਾਨੂੰਨੀ ਆ। ਅਤੇ ਇਸੇ ਕਰਕੇ ਮੈਂ ਪ੍ਰਾਈਮ ਮਿਨਿਸਟਰ ਨੂੰ ਚਿੱਠੀ ਲਿਖੀ ਆ ਕਿ ਇਹਦੇ ਇਲੈਕਸ਼ਨ SGPC ਦੇ ਜਲਦੀ ਤੋਂ ਜਲਦੀ ਕਰਾਏ ਜਾਣ। ਇਸੇ ਦੇ ਨਾਲ ਵਿਰੋਧੀ ਧਿਰ ਦੇ ਆਗੂ ਅਤੇ ਆਪ ਵਿਧਾਇਕ ਹਰਪਾਲ ਚੀਮਾ ਨੇ ਵੀ ਛੇਤੀ ਚੋਣਾਂ ਕਰਵਾਉਣ ਸੰਬੰਧੀ ਸਰਕਾਰਾਂ ਨੂੰ ਅਪੀਲ ਕੀਤੀ ਹੈ। ਪੰਜਾਬ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਧਾਨ, ਪਿਛਲੇ ਲੰਬੇ ਅਰਸੇ ਤੋਂ ਸ਼੍ਰੋਮਣੀ ਕਮੇਟੀ ਦਾ ਚੱਲਿਆ ਪ੍ਰਧਾਨ ਆ, ਅਕਾਲੀ ਦਲ ਦਾ ਚੱਲਿਆ ਆ ਰਿਹਾ, ਪਰੰਤੂ ਪੰਜਾਬ ਵਿੱਚ BJP ਦੀਆਂ ਘਟਨਾਵਾਂ ਬਹੁਤ ਵੱਡੀ ਪੱਧਰ 'ਤੇ ਵਾਪਰ ਰਹੀਆਂ ਨੇ, ਚਾਹੇ ਬਰਗਾੜੀ ਹੋਵੇ, ਬਹਿਬਲ ਕਲਾਂ ਹੋਵੇ। ਸ਼੍ਰੋਮਣੀ ਕਮੇਟੀ ਬਿਲਕੁਲ ਫੇਲ ਸਾਬਤ ਹੋਈ ਹੈ। ਕਿਉਂ ਫੇਲ ਸਾਬਤ ਹੋਈ ਹੈ? ਕਿਉਂਕਿ ਲੰਬਾ ਸਮਾਂ ਜਿਹੜਾ ਹੈਗਾ ਚੋਣਾਂ ਹੋਈਆਂ ਨੂੰ ਹੋ ਗਈਆਂ, ਜੇਕਰ ਨਵਾਂ ਚੋਣਾਂ ਹੋਣਗੀਆਂ, ਫਰੈਸ਼ ਚੋਣਾਂ ਹੋਣਗੀਆਂ, ਲੋਕਾਂ ਨੇ ਜਿਹੜੀ ਪੁਰਾਣੀ ਕਮੇਟੀ ਉਹਦੇ ਖਿਲਾਫ਼ ਫਤਵਾ ਦੇਣਾ ਗਾ। ਇਹੀ ਕਾਰਨ ਆ ਕਿ ਸਰਕਾਰ ਨੇ ਚੋਣਾਂ ਰੋਕ ਰੱਖੀਆਂ ਨੇ। ਸਰਕਾਰ ਜਿਹੜੀ ਹੈਗੀ ਆ ਅਕਾਲੀ ਦਲ ਨਾਲ ਮਿਲੀ ਹੋਈ ਆ। ਮੇਰੀ ਸਰਕਾਰ ਤੋਂ ਮੰਗ ਆ ਕਿ ਜਿਹੜੀਆਂ ਸ਼੍ਰੋਮਣੀ ਕਮੇਟੀ ਦੀਆਂ ਚੋਣਾਂ ਤੁਰੰਤ ਕਰੀਆਂ ਜਾਣ ਤਾਂ ਕਿ ਜਿਹੜਾ ਹੈਗਾ ਗੁਰਦੁਆਰਿਆਂ ਦਾ ਪ੍ਰਬੰਧ ਸਹੀ ਢੰਗ ਨਾਲ ਹੋ ਸਕੇ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਇਤਿਹਾਸ 15 ਨਵੰਬਰ 1920 ਨੂੰ ਹੋਂਦ ਦੇ ਵਿੱਚ ਆਈ ਸੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ। ਇਸ ਦਾ ਮੁੱਖ ਉਦੇਸ਼ ਗੁਰਦੁਆਰਿਆਂ ਤੇ ਸਿੱਖ ਇਤਿਹਾਸ ਦੀ ਦੇਖਭਾਲ ਕਰਨਾ ਅਤੇ ਸਿੱਖ ਧਰਮ ਦਾ ਪ੍ਰਚਾਰ ਕਰਨਾ ਹੈ। ਸਿੱਖ ਗੁਰਧਾਮਾਂ ਨੂੰ ਮਹੰਤਾਂ ਦੇ ਕਬਜ਼ੇ ਤੋਂ ਛੁਡਵਾਉਣ ਦੇ ਵਿੱਚ ਇਸ ਦਾ ਅਹਿਮ ਰੋਲ ਸੀ। ਪੰਜਾਬੀ ਬੋਲੀ ਤੇ ਪੰਜਾਬੀ ਸੂਬੇ ਦੀ ਸਥਾਪਨਾ ਦੇ ਵਿੱਚ ਵੀ ਇਸ ਨੇ ਮੋਹਰੀ ਰੋਲ ਨਿਭਾਇਆ। 1920 ਵਿੱਚ ਸ਼੍ਰੀ ਅਕਾਲ ਤਖਤ ਸਾਹਿਬ ਤੇ ਹੋਇਆ ਸਿੱਖ ਸੰਗਤ ਦਾ ਇਕੱਠ। ਪਹਿਲੀ ਵਾਰ ਅਣਵੰਡੇ ਪੰਜਾਬ 'ਚੋਂ ਕਮੇਟੀ ਦੇ 175 ਮੈਂਬਰਾਂ ਦੀ ਚੋਣ ਹੋਈ ਸੀ। 1925 'ਚ ਸਿੱਖ ਗੁਰਦੁਆਰਾ ਐਕਟ ਪਾਸ ਹੋਣ ਦੇ ਨਾਲ ਕਮੇਟੀ ਨੂੰ ਮਾਨਤਾ ਮਿਲੀ। SGPC ਵਿੱਚ ਔਰਤਾਂ ਲਈ 30 ਸੀਟਾਂ ਰਾਖਵੀਆਂ ਨੇ। ਗੁਰਦੁਆਰਾ ਐਕਟ ਅਨੁਸਾਰ ਇਹ ਚੋਣਾਂ 5 ਸਾਲ ਬਾਅਦ ਕਰਵਾਈਆਂ ਜਾਣੀਆਂ ਚਾਹੀਦੀਆਂ ਨੇ। 21 ਸਾਲ ਦੇ ਹਰ ਸਾਬਤ ਸੂਰਤ ਸਿੱਖ ਨੂੰ ਵੋਟ ਪਾਉਣ ਦਾ ਅਧਿਕਾਰ ਹੈ। SGPC ਕਮੇਟੀ ਦੇ 170 ਮੈਂਬਰਾਂ 'ਚੋਂ 140 ਦੀ ਚੋਣ ਹੁੰਦੀ ਹੈ।
15 नामजद मैंबर ते 5 तख्त साहिबाना दे जथेदार इस दे विच शामिल हुंदे ने। दस दईए कि आखिरी बार 2011 च SDPC दी चोणां होईआं सन। 8 अक्तूबर 2003 नूं भारत सरकार ने एक ऑर्डिनेंस जारी कीता सी। सहिस्तारियां दा वोट पाउण दा हक उदों खत्म कर दिता गया। सहिस्तारी सिख नां दी जथेबंदी ने ऑर्डिनेंस नूं हाई कोर्ट च चैलेंज कर दिता। 20 दिसंबर 2011 नूं हाई कोर्ट दे वल्लों ऑर्डिनेंस गैर कानूनी करार दिता गया। 2011 दीआं श्रोमणी कमेटी दीआं चोणां नूं रद्द कर दिता गया। बगैर चोणां तों मौजूदा प्रधान गोबिंद सिंह लौंगोवाल 42वें प्रधान ने। SDPC दे धार्मिक इतिहास ते इस वल्लों कीते गए सिख कौम लई कम्मां दे कारण इसदा सिख समाज च वड्डा नां है, पर इस दे सियासीकरण नूं लै के हर दिन सियासी पार्टियां वल्लों स्टेजां तों आ रहे बयानां दे कारण इस मुद्दे ते हुण सियासत भग गई है। मैं अगे भी जिक्र कीता है कि अमरिंदर सिंह ने कल भी बयान दिता, लंबी भी दिता है कि साडा अगला वड्डा प्रोग्राम जिहड़ा है गुरधामां ते कब्जा करना। श्री अमरिंदर सिंह जी, थोड़े बुजुर्ग भी कोशिश करते रहे, पर संगत ये बर्दाश्त नहीं कर सकती कि गुरधाम जिहड़े है वो कांग्रेस के नुमाइंदे जां कांग्रेस के पिट्ठुआं के हाथ में चली जाए। ये भी एक इन्हां दी चाल है, इहदे भी आपां डट के मुकाबले करने हन। गौरतलब है कि SDPC एक धार्मिक अदारा है, पर इस दीआं चोणां होणियां ते निरपक्षता दे नाल समय सिर होणियां हुण इक वड्डा विशा बन गया है ते इस दे सियासीकरण नूं वेखदिआं सिख कौम च इस नूं लैके काफ़ी रोश है, क्योंकि यह संस्था शुरू तो ही निरोल धार्मिक कामां दे लई उपराले करदी रही है। ब्यूरो रिपोर्ट, इंडिया न्यूज़ पंजाब। सो आखिर SDPC दी चोणां ते सवाल क्यों, ते यही वड्डा सवाल है कि SDPC दी चोणां ते सवाल क्यों, SDPC दी चोणां च देरी क्यों, ये सवाल खड़े हो रहे ने। SDPC ते सियासत दा की ताल्लुक है, पॉलिटिक्स दा की ताल्लुक है रिलीजन दे नाल, कि SDPC दे विच वध रही है सियासी दखल अंदाजी, यानी पोलिटिकल इंटरफेरेंस वध रही है कि SDPC दीआं चोणां ते सवाल इसलिए खड़े हो रहे ने कि इस दे विच पोलिटिकल इंटरफेरेंस वध रही है। SDPC जो कि सिख समाज की सिखां की सिरमौर संस्था है, जो कि धार्मिक दे नाल नाल समाजिक काम करती आई है, पर अज उसकी चोणां नूं लैके सवाल क्यों खड़े हो रहे ने, ये सवाल कौन खड़े कर रहे ने ते क्यों खड़े कर रहे ने, ये जानने की अज असी कोशिश करांगे पंजाब पॉइंट दे विच। सो पंजाब पॉइंट का अज का सब तो वड्डा मुद्दा SDPC दे नाल जुड़िया होया, SDPC दीआं चोणां नूं लैके सवाल क्यों खड़े हो रहे ने, SDPC दी चोणां नूं लै के देरी क्यों हो रही है, कौन कर रहा है देरी, आखिर चोणां करवाउण दे विच रेड़का की है, यानी दिक्कत की है, किहड़ा पेज फसिया किथे, की केंद्र सरकार देरी कर रही है, की सूबा सरकार देरी कर रही है, जानने की कोशिश करांगे। खास तौर पर मेहमान साढ़े नाल जुड़नगे, सो खास मेहमान साढ़े नाल जुड़ गए ने, उन्हां दा तारुफ साढ़े नाल करवा दिंदे हां। सुरजीत सिंह स्वैत साहब कांग्रेस पार्टी साढ़े नाल जुड़े ने, इकबाल सिंह जी आम आदमी पार्टी तो, डॉक्टर परमजीत सिंह राणू प्रधान सहिस्तारी सिख पार्टी, अमरिंदर सिंह जी साबका SDPC मैंबर, थोड़ा सारे का बहुत बहुत स्वागत है। पंजाब पॉइंट अज असी चर्चा कर रहे हैं कि SDPC की चोणों के देरी क्यों हो रही है तो सवाल क्यों खड़े हो रहे हैं। खास तौर पर जो असी पंजाब की गल करते हैं, अमरिंदर जी, क्योंकि तुम SDPC के रहे हो, तुम बेहतर जानते हो, फूलका साहब ने अज सवाल चुकया, प्रधानमंत्री लैटर लिखी, थोड़ी देर पहले मेरी उन्होंने गलबात हो रही थी, उन्होंने कहना था कि मैं कैप्टन अमरिंदर सिंह भी लैटर लिख दिती है। पंजाब पॉइंट दर्शकों सब तो पहले दस रहे हैं कि फूलका साहब ने सवेरे मोदी साहब को लिखी तो शाम को कैप्टन साहब को लैटर लिखती कि चोणां जल्दी करवाओ, तो एक क्यों ये देरी की तो गल असी समझ के चलो हो रही है, पर कि इलैक्शन क्यों नहीं हुई हुण तक। अमरिंदर जी देखो वालिया जी, सब तो पहला तो मैं तुहानू ये दसना चाहता कि जिहड़ी दिल्ली दे विच सरकार है उसने आज़ादी तो बाद हुण तक का जो तुसी इतिहास देखोगे कदे भी समय ते इलैक्शन नहीं हुई, मतलब 20-20 साल तक इलैक्शन नहीं हुई है, भी ऐसा भी दौर आया तो मतलब पिछलियां 2-3 इलैक्शन हुई वो भी 5 साल की जगह कोई 8 साल कोई 9 साल तो वो ड्रैग ऑन करते रहते हैं, अपने सहूलत के मुताबिक देखते रहते हैं भी किहड़ा बंदा उन्होंने मैनेज कर रहा है, तो हुण भी अजे भी मैं समझना कि उन्होंने हिसाब नाल अजे समा नहीं आया कि जदों समा आएगा उन्होंने सहूलत के बंदे जो चाहे भी अस जिता लाँगे उदों इलैक्शन कराएंगे, जदों तक उन्होंने ऐसी चीज़ नहीं जचती
कि भी साड़ी सहूलत के बंदे जित जाएंगे इलेक्शन नहीं करवाते तो यदि इंपोर्टेंस इतों ही देखी जा सकती है कि मोदी साहब ने जी एस जी पी सी कंसर्न फाइल है वह होम मिनिस्ट्री तो लैके पी एम ओ ने मंगा ली है मतलब तुम्हें ग्रेविटी देख सकते हो कि प्रधानमंत्री होम मिनिस्टर से भी इतवार नहीं है भी यह भी कोई फैसला ना ले ले हूँ तक क्योंकि जरा डील होम मिनिस्ट्री करती सी ते हुण जिहड़ी उह डीलिंग डायरैक्ट पीएम करेगा उस इशू नूं हुण डायरैक्ट डील प्रधानमंत्री करनगे इकबाल जी फुलका साहब का बयान तुसीं सुनिया हरपाल चीमा जी का बयान तुसीं सुनिया आम आदमी पार्टी पूरी आम आदमी पार्टी हुण इस चीज़ से स्टैंड लै रही है कि जिहड़ी चोणां है वह जल्द तो जल्द होनी चाहीदियां ने देखो गौरव जी चोण कोई भी होवे उहदा अपना एक टन्योर हुंदा टन्योर दे विच ऑटोमैटिक ही हो जाणी चाहीदी है ठीक है यह जो 2011 च यह चोण हुई सी परमजीत राणू साहब बैठे सहधारी पार्टी के ये दसणगे डिटेल तो वैसे उत्थे ये जित गए थे तो यह अकाली दल की हार हुई सी मतलब एस जी पी सी की हार हुई सी फिर सुप्रीम कोर्ट चले गए सुप्रीम कोर्ट से चलो इन्हों ऑर्डर मतलब उत्थे केस जित गए पर जी उन्होंने जजमेंट आई उसदे च किते नहीं लिखा भी इन्हों की टन्योर वधी है उन्होंने कंटिन्यू करन नूं कहा सीगा ते इह कंटिन्यू करदे आ रहे 2011 तो हुण तक ते हुण 21 तक इन्होंने अपने आप बनाया वा जजमेंट च किते नहीं लिखा हैगा भी इह 21 तक इन्हां दा राइट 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 मैं तुहाडी गल समझ गया मतलब कि कंटिन्यू मतलब कि अदालत ने कहा सी तुसीं कंटिन्यू करो मतलब कि तुसीं अपना कार्यकाल जिहड़ा हैगा तुसीं चलांदे रहो पर इह नहीं कहा सीगा कि तुसीं कदी खत्म ही ना करो खत्म भी तो करना सी ना वो रुके ही नहीं वो चली जा रहे हैं ठीक है राइट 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 तुहाडा पॉइंट क्योंकि फुलका साहब ने भी क्लीयर करता सी मैं राणू जी को लाना चाहूँगा राणू जी 2011 जिहड़ा भाणा वापरिया सी जो भी होया सीगा पर किन्नू मंनदे हो तुसीं कि चोणां हुण क्यों नहीं हो रही देरी क्यों हो रही है देखो जी इन्हों की जी टर्म सी वो 2011 के ही खत्म हो गई सी जदों पंजाब दे विचों नोटिफिकेशन रद्द होया पहली गल जिहड़ी इलैक्शन 2011 दी सी उस वेले डिफंक्ट हो गई थी फिर वो इलैक्शन जी सी एज ए जी एस जी पी सी हाउस से वो विद डिफॉल्ट चलता रहा ड्यू टू सुप्रीम कोर्ट ऑर्डर और वो चलिया पूरे 5 साल 2016 तक 2016 ने बैकडोर एंट्री की पार्लियामेंट के अमेंडमेंट की साडा केस पेंडिंग पिया सुप्रीम कोर्ट के पर सुप्रीम कोर्ट ने उस वेले फैसला करते वक्त इन्हों की टर्म वधाउण बारे कुछ भी स्पैसीफिकली नहीं लिखा उल्टा सुप्रीम कोर्ट ने क्लैरीफाई किया जिहड़े पिछले इंटरिम ऑर्डरस होए ने जिन्हां दे तहत ये देरी हुई है जो भी इन्हां दी टर्म वधी करी भी उन्हां नूं सेंटर गवर्नमेंट जिहड़ा कंसर्न अथॉरिटी है वह उन्हां दा कोई लाहा नहीं तकेगी ये गल उहदे विच लिखी गई है बकायदा नाल उन्होंने सहजधारी सिखां नूं लिबर्टी दित्ती स्पैसीफिक लिबर्टी कि जिहड़ी अमेंडमेंट हुई है ये कॉन्स्टीट्यूशनल वैलिडिटी यदी वायरस नूं चैलेंज करो जाके हाईकोर्ट और असीं हाईकोर्ट के चुनौती दिती हुई है मैं दसना चाहना तुहानू तुहाडे माध्यम के जरिए सारी सिख कौम नूं दसना चाहना कि इन्हां दी टर्म 2016 दे विच ही खत्म हो चुकी है उदू बाद अज तक जिहड़ी है पिछले 2-2.5 साल तो कंटिन्यू कर रहे ने विद डिफॉल्ट ऑफ द सेंटर गवर्नमेंट कर रहे हैं सेंटर गवर्नमेंट के वलों ही देरी की जा रही है अदरवाइज इलैक्शन तो इन्हों की 2016 असी खुद डिमांड की है भी इन्हों इलैक्शन करा ली जाए पर एक गल मैं तुहाडे ध्यान च लैना चाहना साडा केस एक सहजधारी सिखा वाला वोटिंग राइट का केस हाई कोर्ट के पेंडिंग पे है और कोई स्टे नहीं होया है ना सानू कोई स्टे मिले है ना वो स्टे होया इस करके इलैक्शन कराने दे विच कोई अड़का ही नहीं है अज की डेट में इन्हों की टर्म खत्म है म्याद मुक चुकी है कार्यकाल खत्म हो चुका है इलैक्शन जी 2 मिनट के सेंटर गवर्नमेंट जी करा सकती है मतलब कि अपने आप ही मतलब कि अपने आप ही तोरी इन्होंने गड्डी तोरी हुई है कहने का मतलब यह है इन्होंने गड्डी अपनी तोरी हुई है क्योंकि गड्डी रोकने वाला इन्होंने मूहरे जाके हाथ पाने वाला कोई खड़े ही नहीं आके ओके बिकॉज पंजाब दे विच सरकार बदल तो बाद भी जिहड़ी कांग्रेस गवर्नमेंट है उन्होंने कोई इधर नूं बहुता ध्यान नहीं दिता स्टेट गवर्नमेंट भी इहदे विच इनिशिएटिव लै सकदी सी असी खुद स्टेट गवर्नमेंट नूं चिट्ठियां भी लिखी हुई ने कि तुसीं इहदे ते इनिशिएटिव लो पर केड़ी वाली स्टेट गवर्नमेंट केड़ी वाली स्टेट गवर्नमेंट कई बार टाइम नहीं दिंदे डॉक्टर साहब केड़ी वाली स्टेट गवर्नमेंट इज पंजाब स्टेट गवर्नमेंट इज पंजाब स्टेट गवर्नमेंट इज पंजाब सर विच वन द प्रीवियस वन आई वांट टू से
ਰਾਈਟ ਨਾਓ ਜਿਹੜੀ ਹੈਗੀ ਹੈ ਮੌਜੂਦਾ ਪ੍ਰੈਜ਼ੈਂਟ ਗਵਰਨਮੈਂਟ ਸਰ ਪ੍ਰੈਜ਼ੈਂਟ ਗਵਰਨਮੈਂਟ ਰਾਈਟ 2016 ਤੋਂ ਬਾਅਦ ਦੀ ਸਰਕਾਰ ਦਾ ਹੱਕ ਬਣਦਾ 2017 ਵਾਲੀ ਦਾ ਪ੍ਰੈਜ਼ੈਂਟ ਦਾ ਠੀਕ ਹੈ ਪ੍ਰੈਜ਼ੈਂਟ ਗਵਰਨਮੈਂਟ ਇੱਕ ਮਿੰਟ 'ਚ ਇਲੈਕਸ਼ਨ ਲਈ ਲਿਖ ਕੇ ਭੇਜ ਸਕਦੀ ਹੈ ਕਿ ਇਲੈਕਸ਼ਨ ਬਿਲਕੁਲ ਲਿਖ ਕੇ ਭੇਜ ਸਕਦੀ ਹੈ ਇਹੀ ਸਵਾਲ ਫੁੱਲਾ ਸਾਹਿਬ ਨੇ ਵੀ ਚੁੱਕਿਆ ਡਾਕਟਰ ਰਾਣੂ ਵੀ ਇਹੀ ਕਹਿ ਰਹੇ ਕਿ ਪ੍ਰੈਜ਼ੈਂਟ ਇਨਕੰਬੈਂਟ ਗਵਰਨਮੈਂਟ ਜਿਹੜੀ ਹੈ ਉਹ ਲਿਖ ਕੇ ਭੇਜ ਸਕਦੀ ਹੈ ਸਵੈ ਸਾਹਿਬ ਤੁਸੀਂ ਮੁਸਕਰਾ ਰਹੇ ਹੋ ਪਰ ਸਾਰਾ ਪੰਜਾਬ ਤੁਹਾਨੂੰ ਵੇਖ ਰਿਹਾ ਤੁਸੀਂ ਜਵਾਬ ਦਿਓ ਕਿ ਤੁਸੀਂ ਕਿਉਂ ਨਹੀਂ ਲਿਖ ਕੇ ਭੇਜਿਆ ਹੁਣ ਤੱਕ ਕਿਉਂ ਨਹੀਂ ਚੋਣਾਂ ਕਰਵਾ ਰਹੇ ਤੁਸੀਂ ਸੈਂਟਰ ਦਾ ਵੀ ਆਪਾਂ ਪੁੱਛ ਲਾਂਗੇ ਹੁਣੇ ਵਾਲੇ ਸਾਹਿਬ ਮੈਂ ਤਾਂ ਮੁਸਕਰਾ ਰਿਹਾ ਹਾਂ ਕਿ ਰਾਣੂ ਸਾਹਿਬ ਨੂੰ ਪਤਾ ਹੈ ਸਾਰੀ ਗੱਲ ਦਾ ਅਤੇ ਫਿਰ ਵੀ ਵਿੱਚ ਵਿਚਾਲੇ ਜੇ ਚਲੋ ਕਾਫੀ ਗੱਲਾਂ ਨੇ ਠੀਕ ਵੀ ਕਹੀਆਂ ਹੈ ਸਾਡੀ ਸਰਕਾਰ ਦੇ ਜਿਹੜਾ ਇਲਜ਼ਾਮ ਲਾ ਰਹੇ ਨੇ ਇਹ ਠੀਕ ਨਹੀਂ ਹੈ ਕਿਉਂ ਕਾਰਨ ਕੀ ਹੈ ਕਿਉਂਕਿ ਜਿਹੜਾ ਹਾਈਕੋਰਟ ਦੇ ਵਿੱਚ ਰਾਣੂ ਜੀ ਨੇ ਕੇਸ ਪਾ ਕੇ ਜਿਹੜਾ ਸਹਿਜਧਾਰੀ ਸਿੱਖਾਂ ਨੂੰ ਵੋਟਿੰਗ ਰਾਈਟ ਦਾ ਜਿਹੜਾ ਉਹ ਪਾਇਆ ਸੀ ਹਾਈਕੋਰਟ ਦੇ ਵਿੱਚ ਕੇਸ ਜਿਹੜਾ ਮਾਨਯੋਗ ਹਾਈਕੋਰਟ ਦੇ ਫੁੱਲ ਬੈਂਚ ਨੇ ਸੁਣਿਆ ਸੀਗਾ ਉਸ ਕੇਸ ਦੇ ਮੈਂ ਵੀ ਬਤੌਰ ਇੱਕ ਸੈਂਟਰਲ ਗਵਰਨਮੈਂਟ ਤੋਂ ਮੈਂ ਵਕੀਲ ਸੀਗਾ ਇਸ ਕੇਸ ਦੇ ਵਿੱਚ ਮੈਂ ਵੀ ਖੁਦ ਸੈਂਟਰਲ ਗਵਰਨਮੈਂਟ ਤੋਂ ਬਹਿਸ ਕੀਤਾ ਸੀਗਾ ਠੀਕ ਹੈ ਉਹਦੇ ਵਿੱਚ ਜਿਹੜਾ ਝਗੜਾ ਸੀਗਾ ਇਹ ਸੀਗਾ ਕਿ ਸੈਂਟਰਲ ਗਵਰਨਮੈਂਟ ਨੇ ਇੱਕ ਨੋਟੀਫਿਕੇਸ਼ਨ ਰਾਹੀਂ ਜਿਹੜਾ ਵੋਟਿੰਗ ਰਾਈਟ ਦਾ ਫੈਸਲਾ ਕਰਤਾ ਸੀਗਾ ਸਹਿਤਰ ਸਿੱਖ ਜਿਹੜੇ ਵੋਟਰ ਸੀਗੇ ਉਹ ਚੈਲੰਜ ਹੋਇਆ ਸੀਗਾ ਕਿ ਇਹਨਾਂ ਨੂੰ ਵੋਟਿੰਗ ਕਾਰਡ ਹੈ ਜਾਂ ਨਹੀਂ ਹੈਗਾ ਮਾਨਯੋਗ ਹਾਈਕੋਰਟ ਦੇ ਫੁੱਲ ਬੈਂਚ ਨੇ ਫੈਸਲਾ ਇਹ ਕੀਤਾ ਸੀਗਾ ਕਿ ਸੈਂਟਰਲ ਗਵਰਨਮੈਂਟ ਨੂੰ ਜੇ ਕੋਈ ਕਾਨੂੰਨ ਬਦਲਣਾ ਸੀ ਤਾਂ ਜਿਹੜਾ ਸਿੱਖ ਦੁਆਰਾ ਐਕਟ ਹੈ 1925 ਦਾ ਉਹਦੇ ਵਿੱਚ ਪਾਰਲੀਮੈਂਟ ਖੁਦ ਕੋਈ ਐਕਟ ਪਾਸ ਕਰ ਸਕੇ ਕਾਨੂੰਨ ਪਾਸ ਕਰਕੇ ਚੇਂਜ ਕਰ ਸਕੇ ਤਬਦੀਲੀ ਕਰ ਸਕਦੀ ਅਮੈਂਡਮੈਂਟ ਕਰ ਸਕਦੀ ਹੈ ਸੈਂਟਰਲ ਗਵਰਨਮੈਂਟ ਸਿੰਪਲੀ ਜਿਹੜੀ ਹੋਮ ਮਿਨਿਸਟਰੀ ਹੈਗੀ ਹੈ ਇਹ ਨੋਟੀਫਿਕੇਸ਼ਨ ਨਾਲ ਨਹੀਂ ਕਰ ਸਕਦੀ ਇਹ ਕਾਨੂੰਨੀ ਨੁਕਤਾ ਸੀਗਾ ਜਿਹੜਾ ਕਿ ਹਾਈਕੋਰਟ ਨੇ ਇਹਨੂੰ ਅਪੈਲਟ ਕੀਤਾ ਅਤੇ ਨੋਟੀਫਿਕੇਸ਼ਨ ਤੋੜਿਆ ਜਿਹੜਾ ਸੀਗਾ ਉਹ ਉਸ ਤੋਂ ਬਾਅਦ ਫਿਰ ਸੁਪਰੀਮ ਕੋਰਟ ਗਿਆ ਕੇਸ SGP ਸੁਪਰੀਮ ਕੋਰਟ ਗਈ ਹੋਰ ਕਈ ਅਪੀਲਾਂ ਪਈਆਂ ਸੁਪਰੀਮ ਕੋਰਟ ਨੇ ਜੋ ਫੈਸਲਾ ਕੀਤਾ ਉਹਦੇ ਵਿੱਚ ਵੀ ਉਹ ਠੀਕ ਹੈ ਉਸ ਵੀ ਪੈਂਡਿੰਗ ਜੋ ਸੁਪਰੀਮ ਕੋਰਟ ਫੈਸਲਾ ਸੀਗਾ ਪੈਂਡਿੰਗ ਸੀਗਾ ਕੇਸ ਤਾਂ ਪਾਰਲੀਮੈਂਟ ਨੇ ਪਾਸ ਕਰਤਾ ਜਿਵੇਂ ਰਾਣੂ ਦੱਸ ਰਹੇ ਨੇ ਰਾਣੂ ਜੀ ਕਿ ਜਿਹੜੇ ਸਹਿਤਾਰੀ ਸਿੱਖਿਆ ਨੂੰ ਰਾਈਟ ਨਹੀਂ ਹੈਗਾ ਵੋਟਿੰਗ ਦਾ ਉਸ ਤੋਂ ਬਾਅਦ ਇਹਨਾਂ ਨੇ ਫਿਰ ਹਾਈਕੋਰਟ ਹੁਣ ਦੁਬਾਰਾ ਕੇਸ ਪੈਂਡਿੰਗ ਚੱਲ ਰਿਹਾ ਹੈਗਾ ਲੇਕਿਨ ਜਿੱਥੋਂ ਤੱਕ ਇਹਨਾਂ ਬਿਲਕੁਲ ਠੀਕ ਹੈ ਕਿ ਨਾ ਸੁਪਰੀਮ ਕੋਰਟ ਨੇ ਨਾ ਹਾਈਕੋਰਟ ਨੇ ਚੋਣਾਂ ਦਾ ਕੋਈ ਸਟੇਅ ਨਹੀਂ ਕੀਤਾ ਠੀਕ ਹੈ ਅਤੇ ਹੁਣ ਤੱਕ ਉਹ ਬੈਨੀਫਿਟ ਕੀ ਲੈਂਦੇ ਰਹੇ ਕਿ ਦੇਖੋ ਜੀ ਸਾਡੀ ਟਰਮ ਤਾਂ ਸ਼ੁਰੂ ਹੀ ਨਹੀਂ ਹੋਈ ਜਿਹੜੀ ਉਸ ਵੇਲੇ 5 ਸਾਲਾਂ ਵਾਸਤੇ ਸ਼੍ਰੋਮਣੀ ਕਮੇਟੀ ਦੇ ਮੈਂਬਰ ਬਣੇ ਸੀ ਬੋਡੀ ਬਣੀ ਸੀਗੀ ਉਹਨਾਂ ਦਾ ਇਹ ਜਿਹੜਾ ਤਰਕ ਸੀਗਾ ਕਿ ਸਾਡੀ ਟਰਮ ਸ਼ੁਰੂ ਨਹੀਂ ਹੋਈ ਹੈਗੀ ਤੇ ਸ਼ੁਰੂ ਹੋ ਗਈ ਤਾਂ ਹੀ ਖਤਮ ਹੋਏਗੀ ਨਾ ਅੱਛਾ ਲੇਕਿਨ ਸੁਪਰੀਮ ਕੋਰਟ ਨੇ ਇਹ ਗੱਲ ਸਾਫ਼ ਕਰਤੀ ਹੈ ਵੀ ਇਹਨਾਂ ਦੀ ਟਰਮ ਜਿਹੜੀ ਹੈਗੀ ਕਦੇ ਅਸੀਂ ਰੋਕ ਨਹੀਂ ਲਾਈ ਜਦੋਂ ਰੋਕ ਹੀ ਨਹੀਂ ਲਾਈ ਇਹਦਾ ਮਤਲਬ ਹੈ ਟਰਮ ਇਹਨਾਂ ਦੀ ਜਿਹੜੀ ਹੈਗੀ ਹੈ ਉਹ ਖਤਮ ਹੋ ਚੁੱਕੀ ਹੈ ਨਵੇਂ ਇਲੈਕਸ਼ਨ ਡਿਊ ਨੇ ਸੁਪਰੀਮ ਕੋਰਟ ਨੇ ਜਾਂ ਹਾਈਕੋਰਟ ਨੇ ਕੋਈ ਸਟੇਅ ਵੀ ਨਹੀਂ ਹੈਗਾ ਲੇਕਿਨ ਜਿਹੜਾ ਇਲੈਕਸ਼ਨ ਕਰਾਉਣਾ ਹੁੰਦਾ ਕਿਉਂਕਿ ਜਿਹੜੀ SGPC ਹੈਗੀ ਹੈ ਇਹ ਇੰਟਰ ਸਟੇਟ ਬੋਡੀ ਹੈਗੀ ਹੈ ਇੰਟਰ ਸਟੇਟ ਬੋਡੀ ਮਤਲਬ ਇਹਦੇ 'ਚ ਹਿਮਾਚਲ 'ਚੋਂ ਵੀ ਬੰਦੇ ਬਣਨੇ ਨੇ ਹਰਿਆਣੇ 'ਚ ਵੀ ਬਣਦੇ ਨੇ ਅਤੇ ਸੈਂਟਰਲ ਗਵਰਨਮੈਂਟ ਦੀ ਜਿਹੜੀ ਮਿਨਿਸਟਰੀ ਆਫ ਹੋਮ ਅਫੇਅਰਸ ਹੈਗੀ ਆ ਉਸ ਨੇ ਨੋਟੀਫਾਈ ਕਰਨਾ ਹੁੰਦਾ ਅਤੇ ਨੋਟੀਫਿਕੇਸ਼ਨ ਤੋਂ ਬਾਅਦ ਜਿਹੜਾ ਹੈਗਾ ਗੁਰਦੁਆਰਾ ਇਲੈਕਸ਼ਨ ਕਮਿਸ਼ਨਰ ਹੈਗਾ ਉਹਨਾਂ ਨੇ ਚੋਣਾਂ ਕਰਾਉਣੀਆਂ ਹੁੰਦੀਆਂ ਨੇ ਸੋ ਸਟੇਟ ਗਵਰਨਮੈਂਟ ਦਾ ਸਾਡੀ ਗਵਰਨਮੈਂਟ ਦਾ ਇਹਦੇ 'ਚ ਕੋਈ ਬਹੁਤਾ ਰੋਲ ਹੈਗਾ ਨਹੀਂ ਅਸੀਂ ਵੱਧ ਤੋਂ ਵੱਧ ਸੈਂਟਰਲ ਗਵਰਨਮੈਂਟ ਨੂੰ ਕਹਿ ਹੀ ਸਕਦੇ ਹਾਂ ਜੀ ਤੁਸੀਂ ਇਲੈਕਸ਼ਨ ਕਰਾ ਦਿਓ ਕਰਾਉਣਾ ਨੋਟੀਫਿਕੇਸ਼ਨ ਕਰਨਾ ਇਲੈਕਸ਼ਨ ਇਹ ਕੇਂਦਰ ਨੇ ਕਰਾਉਣਾ ਅਤੇ ਕੇਂਦਰ ਦੇ ਵਿੱਚ ਹੁਣ BJP ਆ ਅਕਾਲੀ ਦਲ ਭਾਈਵਾਲ ਨੇ ਅਕਾਲੀ ਦਲ ਜਿਹੜੇ ਹੁਣ ਸਿਟਿੰਗ ਮੈਂਬਰਸ ਨੇ SGP ਇੰਜੋਏ ਕਰ ਰਹੇ ਨੇ ਖਾਸ ਕਰ ਮੱਕੜ ਸਾਹਿਬ ਨੂੰ ਵੱਧ ਤੋਂ ਵੱਧ ਫਾਇਦਾ ਇਸ ਗੱਲ ਦਾ ਹੋਇਆ ਕਿ ਜਿੰਨੇ ਚਿਰ ਕੇਸ ਚੱਲਿਆ ਉਹ ਪ੍ਰਧਾਨ ਬਣਦੇ ਰਹੇ ਲਗਾ ਚੱਲਦੇ ਰਹੇ ਪ੍ਰਧਾਨ ਸਭ ਤੋਂ ਵੱਧ ਬੈਨੀਫਿਟ ਉਹਨਾਂ ਨੂੰ ਸੀਗਾ ਉਹਨਾਂ ਇਲੈਕਸ਼ਨ ਕਿਉਂ ਕਰਾਉਣੇ ਸੀਗੇ ਅਤੇ ਜਿਹੜੇ ਹੁਣ ਮੈਂਬਰ ਬਣੇ ਹੋਏ ਉਹ ਇਲੈਕਸ਼ਨ ਕਿਉਂ ਕਰਾਉਣਗੇ ਅਤੇ BJP ਇਲੈਕਸ਼ਨ ਕਿਉਂ ਕਰਾਏਗੀ ਕਿ ਉਹਨਾਂ ਦੇ ਭਾਈਵਾਲ ਜਿਹੜੀ ਪਾਰਟੀ ਹੈਗੀ ਹੈ ਅਕਾਲੀ ਦਲ ਉਹ ਨਹੀਂ ਚਾਹੁੰਦਾ ਸੋ ਦਬਾਅ ਜਿਹੜਾ ਹੈਗਾ ਸਾਰਾ ਕੇਂਦਰ ਸਰਕਾਰ 'ਤੇ ਪਾ ਕੇ ਉਹਨਾਂ ਨੂੰ ਕੋਈ ਵੀ ਨੋਟੀਫਾਈ ਕਰੋ ਟਰਮ ਐਕਸਪਾਇਰ ਹੋ ਚੁੱਕੀ ਹੈ ਇਲੈਕਸ਼ਨ ਕਰਾਉਣ ਵਿੱਚ ਕੋਈ ਰੋਕ ਨਹੀਂ ਹੈਗੀ ਹੈ ਅਸੀਂ ਸਾਡੀ ਸਰਕਾਰ ਚਾਹੁੰਦੀ ਹੈ ਇਲੈਕਸ਼ਨ ਕਰਾਵਾਂ ਅਸੀਂ ਤਾਂ ਕਹਿਣਾ ਹੈ ਅਸੀਂ ਕਹਾਂਗੇ ਸੈਂਟਰ ਸਰਕਾਰ ਨੂੰ ਕਰਾਓ ਜੀ ਇਲੈਕਸ਼ਨ ਸਾਨੂੰ ਕੋਈ ਇਤਰਾਜ਼ ਨਹੀਂ ਇਲੈਕਸ਼ਨ ਕਰਾਉਣ ਤੁਹਾਨੂੰ ਕੋਈ ਇਤਰਾਜ਼ ਨਹੀਂ ਠੀਕ ਹੈ ਤੁਸੀਂ ਚੰਗੀ ਤਰ੍ਹਾਂ ਸਾਰਾ ਤੁਸੀਂ ਐਕਸਪਲੇਨ ਕਰਤਾ ਕਿ ਤੁਹਾਨੂੰ ਕੋਈ ਇਤਰਾਜ਼ ਨਹੀਂ ਪਰ ਲਿਖੋਗੇ ਕਦੋਂ ਰਾਣੂ ਸਾਹਿਬ ਨੇ ਕਿਹਾ ਕਿੰਨੀ ਵਾਰ ਤਾਂ ਤੁਹਾਨੂੰ ਇਹ ਚਿੱਠੀਆਂ ਲਿਖ ਚੁੱਕੇ ਆ ਕਿੰਨੀ ਵਾਰ ਤੁਹਾਨੂੰ ਉਹਨਾਂ ਨੇ ਬੇਨਤੀਆਂ ਕਰ ਲਈਆਂ ਕਿ ਭਾਈ ਕਹਿ ਦਿਓ ਤੁਸੀਂ ਸੈਂਟਰ ਨੂੰ ਕਹਿ ਦਿਓ ਕਿਤੇ ਨਾ ਕਿਤੇ ਜਦੋਂ ਸਟੇਟ ਗਵਰਨਮੈਂਟ ਇਨੀਸ਼ੀਏਟਿਵ ਲਏਗੀ ਸੋ ਐਸਾ ਸੁਣ ਲਓ ਮੈਨੂੰ ਅਗਰ ਸਟੇਟ ਗਵਰਨਮੈਂਟ ਖੁਦ ਇਨੀਸ਼ੀਏਟਿਵ ਲਏਗੀ ਅਤੇ ਸਿੱਖ ਸਮਾਜ ਨੂੰ ਕਹੇਗੀ ਦੇਖੋ ਅਸੀਂ ਸੀਰੀਅਸ ਹੈ ਇਸ ਪੱਖ ਲਈ ਅਤੇ ਅਸੀਂ ਕੇਂਦਰ ਸਰਕਾਰ ਨੂੰ ਲਿਖ ਰਹੇ ਹਾਂ ਸਾਡਾ ਜਿਹੜਾ ਕੰਮ ਹੈ ਜਿਹੜਾ ਤੁਸੀਂ ਦੱਸਿਆ ਕਿ ਸਾਡਾ ਜਿੰਨਾ ਕੁ ਰੋਲ ਅਸੀਂ ਨਿਭਾ ਰਹੇ ਹਾਂ ਪਰ ਤੁਸੀਂ ਹਾਲੇ ਆਪਣਾ ਵਾਲਾ ਪਾਰਟ ਵੀ ਪਲੇ ਨਹੀਂ ਨਾ ਕੀਤਾ ਉਹ ਕਦੋਂ ਕਰੋਗੇ 17 ਦੀ ਸਰਕਾਰ ਆਈ ਹੈ 1.5 ਸਾਲ ਹੋ ਗਿਆ ਰਿਪੋਰਟ ਕਾਰਡ ਤੁਸੀਂ ਲੰਬੀ 'ਚ ਦੇਤਾ ਜਾ ਕੇ ਦੇਖੋ ਤਿੰਨਾਂ ਸਰਕਾਰਾਂ ਨੇ ਦੇਣਾ ਹਿਮਾਚਲ ਜਿਹੜਾ ਅਤੇ ਹਰਿਆਣਾ ਅਤੇ ਸਾਨੂੰ ਅਸੀਂ ਵੀ ਲਿਖ ਕੇ ਦੇ ਦਿਆਂਗੇ ਵਾਰ ਵਾਰ ਦਬਾਅ ਵੀ ਪਾਵਾਂਗੇ ਸੈਂਟਰਲ ਗਵਰਨਮੈਂਟ 'ਤੇ ਇਲੈਕਸ਼ਨ ਕਰਾਉਣ ਵਾਸਤੇ
क्योंकि पूरे अज पंजाब के जोड़े सारे लोग ने सिख पंच चाहता है कि बादल परिवार तो एस जी पी सी श्री अकाल तख्त साहब न इन्हां दी जिहड़ी चुंगल तो छुड़ाया जाए ये पूरा सिख पंथ चाहता है लेकिन साड़ी जिहड़ी सरकार पार्टी है कांग्रेस पार्टी हैगी है ये हैगी धर्म निरपक्ष पार्टी असी सीधे तौर पर जां सीधे तौर पर श्रोमणी गुरुद्वारा प्रबंधक कमेटी के चोणों के कोई ना हिस्सा कदे लिया ना लवेंगे लेकिन जो चोणा करवाउण दे विच जिहड़ा साडा रोल हैगा उह साडी जिहड़ी जिम्मेवारी हैगी है उह असी केंद्र जरूर कहांगे जी बाकी सरकारां वी कहणा असी वी कहांगे मैं तुसीं फिर ओही गल करती तुसीं फिर ओही गल करती मैं जिन्ना वड्डा सवाल पुछा तुसीं जवाब भी उन्हें देता पर गल फिर नहीं निकली असी जरूर कहांगे उह जरूर कदों कहोगे गल मैं पुछ रहा कदों कहोगे राणू साहब भी वेट कर रहे तुहाडे जवाब दा फुलका साहब भी कर रहे है इकबाल जी भी कर रहे कदों कहोगे जल्दी कह दोगे हाँ जी हाँ जी अमरिंदर जी की कह रहे हो जल्दी कह देंगे चलो जल्दी का अश्योरेंस मिल गया मैं थोड़ा जिहा इहनू क्लैरिफाई करदा जी ये थोड़ा जिहड़ी मसला हैगा स्टेट गवर्नमेंट अजे इलैक्शनां लई कह ही नहीं सकती है उहदे पिछे मैं रीजन तुहानू दसदा है इहदे विच दो इशू सीगे एक सहजधारी इशू वाला जिहड़ा इशू सीगा उह रिजॉल्व हो चुकिया सुप्रीम कोर्ट तक उह गया मसला ते पार्लीमेंट ने उहनू नोटिफाई करके सारा कुछ उहनू रिजॉल्व करता दूसरा जिहड़ा मसला इस समय जिस करके इलैक्शन नहीं हो रही है वह हैगी है हरियाणा गुरुद्वारा कमेटी का जिहड़ा नोटिफिकेशन उन्होंने हर वक्री हरियाणा कमेटी हरियाणा विधानसभा ने बनाई है वो करके वो मसला सुप्रीम कोर्ट के गया हो सुप्रीम कोर्ट ने स्टेटस को किया हो कि इसनों स्टेटस को मेनटेन करना है वह स्टेटस को मेनटेन करके रजिस्टर नहीं किया जा सकता वो सारा जो प्रोसैस है वह कंप्लीट होकर आर्गूमेंट्स लिए पहुंचा हो आर्गूमेंट्स की डेट उत्थे हर 15 दिन बाद अगली पै जाती है उसके लिए जिहड़ियां स्टेट गवर्नमेंट्स हैगियां सेंटर गवर्नमेंट हैगी है उहनू आर्गू नहीं कर रहे उहदे करके डिले हो जा रही है हर 15 दिन बाद तरीक पैंदी है जदों तक वो स्टेटस को टुटेगा नहीं वह चीज़ इशू डिसाइड नहीं होएगा कि इलैक्शन हरियाणे की वक्री होनी है या पंजाब की वक्री होनी है कि पूरी एस जी पी सी जिहड़ी पुरानी ब्रिटिश टाइम तो चली आ रही है वो इलैक्शन होनी है वह इशू पहला डिसाइड होएगा उस तो बाद इलैक्शन होएगी तो जो चीज़ है वह पार्लीमेंट की इलैक्शन तो पहला नहीं हो सकता उन्होंने घट्टो घट्ट अजे 1.5-2 साल लग जाएंगे पर नहीं अमरिंदर जी इन दैट केस आपां जिहड़ा तुसीं कह रहे हो कि स्टेटस को मेनटेन है बट सुप्रीम कोर्ट दे विच ये तो अपील की जा सकती है क्योंकि ऑलरेडी बहुत ज़्यादा ड्यू आता लंबा समा हो गया तो इस दे लई ध्यान रखदे हो अगर स्टेटस को है पर इलैक्शन करवाने की कितने कितने खेचल तो की जा सकती है वह डिफरेंट इशू है जिमें राणू जी ने कहा कि सुप्रीम कोर्ट ने वो इशू डिसाइड करता कि बई ये इलैक्शन कदों करानी है ये डिसीजन दिस रेस्ट विद द सेंट्रल गवर्नमेंट विद द कंसर्न गवर्नमेंट्स उन्होंने कहा ओके असी नहीं डिसाइड करांगे इलैक्शन कदों करानी है उस कंसर्न गवर्नमेंट्स डिसाइड करनगियां हुण कंसर्न गवर्नमेंट नूं डिसाइड करन तों पहलां स्टेटस को जिहड़ा उह रिवोक करवाना पएगा तां जाके उह अगला प्रोसैस शुरू होएगा भी हरियाणे दे विच इलैक्शन होएगी वक्री होएगी या एस जी पी सी दे विच होएगी वह पहलां जब तक नहीं डिसाइड होएगा उदों तक ये प्रोसैस स्टार्ट नहीं हो सकता ते पिछे गवर्नमेंट ने गुरुद्वारा इलैक्शन कमीशन भी अपॉइंट किया ते मतलब सिचुएशन ऐसी है कि गुरुद्वारा इलैक्शन कमीशन ने कहता कि मैं काम करने लिए तैयार नहीं है मैं नहीं करना चाहता काम सो ऐसे हालात इतने बने हुए हैं मैनू जब तक पुराने वाले याद है डॉक्टर हरफूल सिंह लगाए थे इलैक्शन कमिश्नर उन्होंने गल कर रहे हो निकल रहा कि एस जी पी सी इलैक्शन वैसे तो कोई रेड़का नहीं है पर हुण जिहड़ा हरियाणे की वक्री कमेटी का यह नवा जिहड़ा रेड़का आ गया इस करके ये भी एक डिले का नवा फैक्टर हो गया देखो जिहड़ी हरियाणा एस जी पी सी का मामला सुप्रीम कोर्ट पेंडिंग है जिहड़ा उहदे विच स्टेटस को होया होया फॉर लॉ एंड ऑर्डर सिचुएशन ओके मैं अमरिंदर जी की नॉलेज अपडेट करनी चाहना कि इट इज़ ओनली फॉर लॉ एंड ऑर्डर सिचुएशन क्योंकि उस वेले बवाल खड़ा हो गया सी जिहड़ी साडी पंजाब दी एस जी पी सी सी इन्हां दे मैंबर साहिबान और सारे जाके बह के गुरुद्वारे विच उत्थे बहुत बड़ी हुल्लड़बाजी हो गई सी बिल्कुल बिल्कुल लॉ एंड ऑर्डर सिचुएशन नूं मेनटेन करन लई कोर्ट ने कहा कि जिदे कोल जिन्ने गुरुद्वारे ने लैके बह जाओ उवें जिवें टिक जाओ इहनूं एस सच मेनटेन करो लॉ नूं हुण उत्थे जिहड़ी गुरुद्वारा कमेटी बनाई गई है हरियाणे दी एस जी पी सी ਉਹਦੇ ਤੇ ਕੋਈ ਸਟੇਅ ਨਹੀਂ ਹੈਗਾ ਮੈਂ ਦੱਸਣਾ ਚਾਹੁੰਦਾ ਦੂਸਰੀ ਗੱਲ ਗੁਰਦੁਆਰਾ ਇਲੈਕਸ਼ਨ ਕਮਿਸ਼ਨ ਜਿਹੜਾ ਹਰਿਆਣੇ ਦਾ ਬਣਿਆ ਸੀ ਉਹ ਇਹਨਾਂ ਨੇ ਪਿਛਲੇ 4 ਮਹੀਨੇ ਪਹਿਲਾਂ ਰੀਸੈਂਡ ਕਰਕੇ ਗੁਰਦੁਆਰਾ ਇਲੈਕਸ਼ਨ ਕਮਿਸ਼ਨ ਤੋੜਤਾ ਸ਼ਾਇਦ ਇਹ ਗੱਲ ਪਬਲਿਕ ਦੇ ਵਿੱਚ ਨਹੀਂ ਆਈ ਜਸਟਿਸ ਇਕਬਾਲ ਸਿੰਘ ਇਲੈਕਸ਼ਨ ਕਮਿਸ਼ਨਰ ਸੀ ਗੁਰਦੁਆਰਾ ਇਲੈਕਸ਼ਨ ਕਮਿਸ਼ਨ ਦੇ ਰਿਟਾਇਰਡ ਹਾਈ ਕੋਰਟ ਦੇ ਜੱਜ ਸਨ ਠੀਕ ਹੈ ਉਹਨਾਂ ਦਾ ਕਲੌਜ਼ ਰੀਸੈਂਡ ਕਰਕੇ ਉਹਨਾਂ ਨੂੰ ਵਾਪਸ ਕਰ ਲਿਆ ਗਿਆ ਹੈ ਹਾਂ ਸੋ ਅੱਜ ਦੀ ਡੇਟ ਵਿੱਚ ਹਰਿਆਣੇ ਦੀ ਜਿਹੜੀ ਪ੍ਰੋਬਲਮ ਹੈਗੀ ਆ ਉਹਨੂੰ ਅਗਰ ਸੈਂਟਰ ਗਵਰਨਮੈਂਟ ਸੀਰੀਅਸਲੀ ਲਵੇ
ਤਾਂ ਉਹ ਰਿਜ਼ੋਲਵ ਹੋ ਸਕਦੀ ਹੈ, ਕੋਈ ਬੜੀ ਗੱਲ ਨਹੀਂ ਹੈਗੀ। ਸੋ ਦੂਸਰੀ ਗੱਲ ਜਿਹੜੀ ਇਹਨਾਂ ਨੇ ਕਹੀ ਹੈ ਉਹ ਬਿਲਕੁਲ ਠੀਕ ਹੈ ਕਿ ਮਾਮਲਾ ਜਿਹੜਾ ਇਲੈਕਸ਼ਨਸ ਦਾ ਇਹ ਸੈਂਟਰ ਗਵਰਨਮੈਂਟ ਦੇ ਉੱਪਰ ਹੀ ਡਿਪੈਂਡ ਕਰਦਾ। ਇਹ ਠੀਕ ਕਹਿ ਰਹੇ ਨੇ ਜੀ, ਹਰਿਆਣਾ ਨੇ ਜਿਹੜਾ ਇਲੈਕਸ਼ਨ ਕਮਿਸ਼ਨ ਸੀਗਾ ਜਸਟਿਸ ਇਕਬਾਲ ਸਿੰਘ, ਉਹ ਭੰਗ ਕਰਤਾ ਹੈ, ਪਹਿਲਾਂ ਹੀ ਕਰ ਚੁੱਕੇ ਨੇ, ਉਹ ਭੰਗ ਕਰ ਚੁੱਕੇ ਹੈ। ਰਾਣੂ ਜੀ ਕਹਿ ਰਹੇ ਨੇ ਕਿ ਇਹ ਜਿਹੜਾ ਮਾਮਲਾ ਹੈਗਾ ਜੇਕਰ ਸੈਂਟਰ ਗਵਰਨਮੈਂਟ ਸੀਰੀਅਸ ਹੋਵੇ ਇਹ ਤਾਂ ਹੀ ਰਿਜ਼ੋਲਵ ਹੋ ਸਕਦਾ। ਹੁਣ ਸੈਂਟਰ ਦੇ ਵਿੱਚ ਵਜ਼ਾਰਤ ਹੈਗੀ ਹੈ ਬੀਜੇਪੀ ਦੀ, ਬੀਜੇਪੀ ਦੇ ਭਾਈਵਾਲ ਅਕਾਲੀ ਦਲ, ਅਸੀਂ ਸੱਦਿਆ ਸੀਗਾ ਉਹ ਹਾਲੇ ਤੱਕ ਪਹੁੰਚੇ ਨਹੀਂ, ਸ਼ਾਇਦ ਲੇਟ ਹੋ ਗਏ। ਅਕਾਲੀ ਦਲ ਦੇ ਪਹੁੰਚ ਗਏ, ਆ ਗਏ ਜੀ, ਬੈਂਸ ਸਾਹਿਬ ਆ ਗਏ, ਬੈਂਸ ਸਾਹਿਬ ਆ ਗਏ, ਚਲੋ ਬਹੁਤ ਬਹੁਤ ਚੰਗੀ ਗੱਲ ਹੈ, ਆਪਾਂ ਇਹਨਾਂ ਨੂੰ ਵੀ ਪੁੱਛ ਲਾਂਗੇ। ਖਿੱਚੋ ਜਰਾ, ਹਾਂ ਬੈਂਸ ਸਾਹਿਬ ਤੁਹਾਨੂੰ ਆਵਾਜ਼ ਮਿਲ ਪਾ ਰਹੀ ਹੈ? ਬੈਂਸ ਸਾਹਿਬ ਤੁਹਾਨੂੰ ਆਵਾਜ਼ ਮਿਲ ਪਾ ਰਹੀ ਹੈ? ਦੁਬਾਰਾ ਮੈਂ ਹੁਣ ਸੁਣ ਰਹੀ ਹਾਂ ਜੀ। ਹਾਂ ਬੈਂਸ ਸਾਹਿਬ, ਸਾਰੀ ਗੱਲਬਾਤ ਹੋ ਗਈ, ਐਸ ਡੀ ਪੀ ਸੀ ਦੇ ਇਲੈਕਸ਼ਨ ਕਿਉਂ ਲੇਟ ਹੋ ਰਹੇ ਹੈ, ਐਸ ਡੀ ਪੀ ਸੀ ਦੇ ਇਲੈਕਸ਼ਨਾਂ ਦੇ ਉੱਪਰ ਸਵਾਲ ਕਿਉਂ ਖੜ੍ਹੇ ਹੋ ਰਹੇ ਹੈ, ਇਹ ਅਸੀਂ ਚਰਚਾ ਕਰ ਰਹੇ ਸੀ। ਮੈਂ ਹਾਲੇ ਐਸ ਡੀ ਪੀ ਸੀ ਦੇ ਇਲੈਕਸ਼ਨਾਂ 'ਚ ਸਿਆਸੀ ਦਖਲਅੰਦਾਜ਼ੀ ਦੀ ਗੱਲ ਨਹੀਂ ਕੀਤੀ, ਬਿਕੋਜ਼ ਵੀ ਆਰ ਰਨਿੰਗ ਸ਼ਾਰਟ ਆਫ ਟਾਈਮ, ਥੋੜ੍ਹਾ ਜਿਹਾ ਟਾਈਮ ਹੀ ਰਹਿ ਗਿਆ। ਫਿਰ ਤੁਸੀਂ ਦੱਸੋ ਕਿ ਤੁਸੀਂ ਚਾਹੁੰਦੇ ਹੋ ਕਿ ਇਲੈਕਸ਼ਨ ਹੋਣ ਕਿ ਨਾ ਹੋਣ ਅਤੇ ਕਦੋਂ ਹੋਣ? ਮੇਰੇ ਖਿਆਲ 'ਚ ਕੋਈ ਸਿੱਖ ਅਜਿਹਾ ਸਿੱਖ ਨਹੀਂ ਹੈ ਪੰਜਾਬ ਦੇ ਵਿੱਚ ਜਾਂ ਹਿੰਦੁਸਤਾਨ ਜਾਂ ਦੁਨੀਆ ਵਿੱਚ ਜਿਹੜਾ ਲੋਕ ਰਾਜ ਵਿੱਚ ਯਕੀਨ ਨਾ ਕਰਦਾ ਹੋਵੇ, ਔਰ ਜਿਹੜਾ ਕਿਸੇ ਵੀ ਤਰ੍ਹਾਂ ਦੇ ਕਿਸੇ ਵੀ ਸੰਸਥਾ ਦੇ ਇੰਕਲੂਡਿੰਗ ਐਸ ਜੀ ਪੀ ਸੀ ਦੀ ਇਲੈਕਸ਼ਨ ਦੇ ਅਗੇਂਸਟ ਹੋਵੇ, ਠੀਕ ਹੈ। ਇਸ ਕਰਕੇ ਇਹ ਔਰ ਲੇਕਿਨ ਇਹ ਪਹਿਲੀ ਵਾਰੀ ਨਹੀਂ ਹੋ ਰਿਹਾ ਕਿ ਐਸ ਜੀ ਪੀ ਸੀ ਦੀ ਇਲੈਕਸ਼ਨ ਇੱਦਾਂ ਲੇਟ ਹੋ ਰਹੀ ਹੈ, ਨਹੀਂ ਹੋਣੀ ਚਾਹੀਦੀ, ਔਰ ਇਹ ਜਿੰਨੀ ਛੇਤੀ ਹੋ ਸਕੇ ਉੰਨੀ ਛੇਤੀ ਹੋਣੀ ਚਾਹੀਦੀ। ਪਰ ਬੈਂਸ ਸਾਹਿਬ ਠੀਕ ਹੈ, ਤੁਸੀਂ ਬੜੇ ਪਿਆਰ ਨਾਲ ਬੜਾ ਸ਼ਾਨਦਾਰ ਆਂਸਰ ਦਿੱਤਾ ਕਿ ਜਲਦੀ ਹੋਣੀ ਚਾਹੀਦੀ ਹੈ, ਤੁਸੀਂ ਵੀ ਚਾਹੁੰਦੇ ਹੋਣੀ ਚਾਹੀਦੀ ਹੈ, ਪਰ ਇਹ ਹੋਏਗੀ ਵੀ ਕਿਵੇਂ? ਗੱਲ ਤਾਂ ਉਹੀ ਹੈ, ਹੋਏਗੀ ਕਿਵੇਂ? ਰਾਣੂ ਸਾਹਿਬ ਸਾਡੇ ਨਾਲ ਬੈਠੇ ਆ, ਰਾਣੂ ਸਾਹਿਬ ਕਹਿੰਦੇ, ਮੇਰਾ ਸਵਾਲ ਸੁਣ ਲਓ ਮਾੜਾ ਜਿਹਾ, ਮੇਰਾ ਸਵਾਲ ਸੁਣ ਲਓ, ਤੁਸੀਂ ਜਵਾਬ ਆਰਾਮ ਨਾਲ ਦੇਣਾ। ਰਾਣੂ ਜੀ ਕਹਿੰਦੇ ਕਿ ਅਗਰ ਇਹ ਸਾਰੇ ਜਿਹੜੇ ਇਸ਼ੂਜ਼ ਨੇ, ਭਾਵੇਂ ਵੱਖਰੀ ਹਰਿਆਣਾ ਪ੍ਰਬੰਧਕ ਕਮੇਟੀ ਦੀ ਗੱਲ ਹੋਵੇ, ਜਾਂ ਇਹਨਾਂ ਦਾ ਮਾਮਲਾ ਚਲੋ ਹਾਈ ਕੋਰਟ ਦੇ ਵਿੱਚ ਹੈਗਾ, ਜਾਂ ਜਿਹੜਾ ਸੁਪਰੀਮ ਕੋਰਟ ਨੇ ਕਲੈਰੀਫਿਕੇਸ਼ਨ ਦਿੱਤੀ, ਜਿਹੜੀ ਫੂਲਕਾ ਸਾਹਿਬ ਨੇ ਅੱਜ ਗੱਲ ਕੀਤੀ ਹੈ, ਪ੍ਰਧਾਨ ਮੰਤਰੀ ਅਤੇ ਕੈਪਟਨ ਸਾਹਿਬ ਨੂੰ ਉਹਨਾਂ ਨੇ ਲੈਟਰਾਂ ਲਿਖੀਆਂ, ਕਹਿੰਦੇ ਕੋਈ ਵੀ ਚੀਜ਼ ਝੜਿੱਕਾ ਨਹੀਂ ਹੈਗਾ, ਪਰ ਇਹ ਸੈਂਟਰ ਗਵਰਨਮੈਂਟ ਜੇ ਸੀਰੀਅਸ ਹੋਵੇਗੀ ਤਾਂ ਚੋਣਾਂ ਐਸ ਜੀ ਪੀ ਸੀ ਦੀਆਂ ਹੋ ਜਾਣਗੀਆਂ। ਹੁਣ ਸੈਂਟਰ 'ਚ ਵਜ਼ਾਰਤ ਕਹਿੰਦੀ ਹੈ ਭਾਜਪਾ ਦੀ, ਤੁਸੀਂ ਭਾਈਵਾਲ, ਹੁਣ ਅਗਰ ਚਲੋ ਸਵੈਦ ਸਾਹਿਬ ਕਹਿੰਦੇ ਸਾਡਾ ਜਿੰਨਾ ਕੁ ਰੋਲ ਹੈ ਅਸੀਂ ਕਰ ਦਾਂਗੇ, ਹੁਣ ਧੱਕਾ ਤੁਸੀਂ ਵੀ ਨਾਲ ਲਾ ਦਿਓ ਤਾਂ ਫਿਰ ਪੂਰਾ ਹੋ ਜਾਏਗਾ ਕੰਮ? ਵਾਈ ਨੋਟ, ਜਦ ਤੱਕ ਮੈਨੂੰ ਸੰਬੰਧ ਹੈਗਾ, ਨੌਲੇਜ ਹੈਗੀ ਹੈ ਮੇਰੀ, ਰਾਣੂ ਸਾਹਿਬ ਤਾਂ ਇਹ ਸਾਰੇ ਕੇਸ ਦੇ ਨਾਲ ਡੀਲ ਕਰਦੇ ਰਹਿੰਦੇ ਆ, ਮੇਰਾ ਖਿਆਲ ਸਾਡੇ ਸਾਰਿਆਂ 'ਚੋਂ ਸਭ ਤੋਂ ਵੱਧ ਨੌਲੇਜ ਇਹਨਾਂ ਕੋਲ ਹੈ। ਮੈਨੂੰ ਥੋੜ੍ਹੀ ਜਿਹੀ ਜੋ ਮੇਰੀ ਇਨਫੋਰਮੇਸ਼ਨ ਆ ਉਹਦੇ ਹਿਸਾਬ ਦੇ ਨਾਲ ਕੇਸ ਇਸ ਵੇਲੇ ਕਚਹਿਰੀ ਦੇ ਵਿੱਚ ਵੀ ਗਿਆ ਹੋਇਆ, ਸ਼ਾਇਦ ਰਾਣੂ ਸਾਹਿਬ ਲੈ ਗਏ ਆ, ਜਾਂ ਚਲੋ ਜੋ ਹੈਗਾ, ਤੋ ਗਿਆ ਹੋਵੇ ਜਾਂ ਨਾ ਵੀ ਗਿਆ ਹੋਵੇ, ਐਸ ਫਾਰ ਐਸ ਸ਼੍ਰੋਮਣੀ ਅਕਾਲੀ ਦਲ ਇਜ਼ ਕੰਸਰਨ, ਵੀ ਆਰ ਇਨ ਫੇਵਰ ਆਫ ਜੋ ਵੀ ਹੈ ਪ੍ਰੋਮਪਟ ਐਂਡ ਅਰਲੀ ਇਲੈਕਸ਼ਨ। ਇਹਦੇ 'ਚ ਕਿੱਥੇ ਕੀ ਹਿੱਚਾ ਜੋ ਸਾਰੀ ਹੈ ਤੁਸੀਂ, ਜੇ ਤਾਂ ਕੋਈ ਸਪੈਸੀਫਿਕ ਸਵਾਲ ਹੈ ਪੁੱਛ ਲਓ, ਅਦਰਵਾਈਜ਼ ਮੇਰੇ ਹਿਸਾਬ ਦੇ ਨਾਲ ਆਪਾਂ ਇਸ ਗੱਲ ਦੇ ਫੇਵਰ 'ਚ ਹਾਂ। ਠੀਕ ਹੈ, ਪਰ ਬੈਂਸ ਸਾਹਿਬ ਠੀਕ ਹੈ, ਕਿਉਂਕਿ ਤੁਹਾਡੇ ਤੋਂ ਤੁਸੀਂ ਕਹਿ ਤਾਂ ਬੜੇ ਤਰੀਕੇ ਨਾਲ ਤੁਸੀਂ ਸਾਰਾ ਸਮਝਾਇਆ, ਪਰ ਹੁਣ ਲੋਕ ਇਹ ਜਾਣਨਾ ਚਾਹੁੰਦੇ ਹੈ ਕਿ ਜਿਵੇਂ ਬਾਦਲ ਸਾਹਿਬ ਨੇ ਲੰਬੀ ਦੀ ਰੈਲੀ ਦੇ ਵਿੱਚੋਂ ਸਟੇਜ ਤੋਂ ਵਾਰਨ ਕੀਤਾ ਅਕਾਲੀ ਵਰਕਰਾਂ ਨੂੰ, ਤੁਸੀਂ ਬਿਲਕੁਲ ਬਾਦਲ ਸਾਹਿਬ ਦੇ ਪਿੱਛੇ ਖੜ੍ਹੇ ਸੀਗੇ, ਮੈਨੂੰ ਯਾਦ ਹੈ, ਮੈਂ ਉਹ ਬਿਆਨ ਵੀ ਹੁਣੇ ਸੁਣਾਇਆ, ਬਿਲਕੁਲ ਉਹਦੇ ਨਾਲ ਖੜ੍ਹੇ, ਤੁਸੀਂ ਵੀ ਸੁਣਿਆ ਕਿ ਸਾਵਧਾਨ ਹੋਣ ਦੀ ਲੋੜ ਹੈ, ਸੁਚੇਤ ਰਹਿਣ ਦੀ ਲੋੜ ਹੈਗੀ ਹੈ, ਕਾਂਗਰਸ ਤੁਹਾਡੇ ਤੋਂ ਐਸ ਜੀ ਪੀ ਸੀ ਦੇ ਜਿਹੜੇ ਅਦਾਰੇ ਆ ਉਹ ਖੋ ਸਕਦੀ ਹੈ, ਅਤੇ ਇਹ ਮਾਇਨੇ ਥੋੜ੍ਹੇ ਇਹ ਵੀ ਸਮਝਾਓ, ਕਿਉਂਕਿ ਤੁਸੀਂ ਸਮਝਾ ਤਾ ਚਲੋ ਠੀਕ ਹੈ, ਤੁਸੀਂ ਧੱਕਾ ਲਾਓਗੇ, ਤੁਸੀਂ ਵੀ ਚਾਹੁੰਦੇ ਹੋ ਇਲੈਕਸ਼ਨ ਹੋਣੀ ਚਾਹੀਦੀ ਹੈ, ਪੰਜਾਬ ਦੇ ਲੋਕ ਸੁਣ ਰਹੇ, ਤੁਸੀਂ ਕਹਿ ਤਾ ਉਹਨਾਂ ਨੂੰ, ਇਹ ਥੋੜ੍ਹੇ ਬਾਦਲ ਸਾਹਿਬ ਦੇ ਕਹਿਣ ਦੇ ਵੀ ਮਾਇਨੇ ਵੀ ਸਮਝਾਓ। ਨਹੀਂ, ਬਾਦਲ ਸਾਹਿਬ ਨੇ ਜਿਹੜੀ ਗੱਲ ਕਹੀ ਹੈ ਉਹ ਤਾਂ ਬੜੀ ਸਪਸ਼ਟ ਸੀਗੀ, ਔਰ ਉਹ ਇਹ ਕਿ ਅੱਜ ਤੱਕ ਜਿਹੜਾ ਕਾਂਗਰਸ ਪਾਰਟੀ ਦਾ ਸਟੈਂਡ ਰਿਹਾ ਅੱਜ ਤੋਂ ਪਹਿਲਾਂ ਉਹ ਇਹ ਰਿਹਾ ਹੈ ਕਿ ਅਸੀਂ ਤਾਂ ਕਿਸੇ ਧਾਰਮਿਕ ਸੰਸਥਾ ਵਿੱਚ ਦਖਲ ਦਿੰਦੇ ਨਹੀਂ ਕਿਉਂਕਿ ਅਸੀਂ ਤਾਂ ਸੈਕੂਲਰ ਪਾਰਟੀ ਹਾਂ, ਲੇਕਿਨ ਸ਼੍ਰੋਮਣੀ ਅਕਾਲੀ ਦਲ ਔਰ ਮੀਡੀਆ ਔਰ ਬਾਕੀ ਸਾਰੇ ਜਿੰਨੀਆਂ ਪਾਰਟੀਜ਼ ਨੇ ਉਹਨਾਂ ਨੇ ਖੁਦ ਦੇਖਿਆ ਔਰ ਬਹੁਤ ਵਕਤਨ ਵਕਤਨ ਅਤੇ ਬਿਆਨਬਾਜ਼ੀ ਵੀ ਹੁੰਦੀ ਰਹੀ ਹੈ ਕਿ ਸਿੱਧੇ ਤੌਰ 'ਤੇ ਕਾਂਗਰਸ ਪਾਰਟੀ ਨੇ ਕਦੇ ਇਲੈਕਸ਼ਨ ਨਹੀਂ ਲੜੀ ਐਸ ਜੀ ਪੀ ਸੀ ਦੀ, ਉਹ ਸ਼ਾਇਦ ਇਹਨਾਂ ਨੂੰ ਜੋ ਇਹਨਾਂ ਦਾ ਆਪਣਾ ਕੋਨਸਟੀਟਿਊਸ਼ਨ ਹੈ ਉਹ ਰਸਤੇ ਜਾਂਦਾ, ਲੇਕਿਨ ਹਮੇਸ਼ਾ ਹੀ ਇਹਨਾਂ ਨੇ ਜਿਹੜੇ ਹੈਗੇ ਆ ਸਿੱਧੇ ਤੌਰ ਦੇ ਉੱਤੇ ਆਪਣੇ ਪਿੱਠੂ ਜਿਹੜੇ ਅੱਗੇ ਲਿਆ ਕੇ ਉਹਨਾਂ ਦੇ ਰਾਹੀਂ ਇਲੈਕਸ਼ਨ ਲੜੀ ਹੈ ਔਰ ਹਾਰੇ ਆ। ਔਰ ਬਾਦਲ ਸਾਹਿਬ ਨੇ ਜਿਹੜੀ ਗੱਲ ਕਹੀ ਸੀ ਉਹ ਇਹ ਕਹੀ ਸੀ ਵੀ ਇਸ ਵਾਰੀ ਵੀ ਉਹੀ ਹੋਏਗਾ ਜੋ ਪਹਿਲਾਂ ਕਰਦੇ ਆ ਰਹੇ ਨੇ, ਇਸ ਕਰਕੇ ਆਪਣੇ ਵਰਕਰਸ ਨੂੰ ਉਸ ਉਹ ਜਿਹੜਾ ਅਪੋਜੀਸ਼ਨ ਦੇ ਟ੍ਰਿਕਸ ਹੁੰਦੇ ਸਾਰੇ ਉਹਦੇ ਵਾਸਤੇ ਸਾਨੂੰ ਤਿਆਰ ਰਹਿਣਾ ਚਾਹੀਦਾ। ਅੱਛਾ, ਤੁਹਾਡੇ ਕਹਿਣ ਦਾ ਮਤਲਬ ਹੈ ਕਿ ਕਾਂਗਰਸ ਚਾਹੇ ਨੋ ਡਾਊਟ ਮੈਂ ਕਿ ਡਾਇਰੈਕਟ ਤਾਂ ਕੰਟੈਸਟ ਨਹੀਂ ਕਰਦੀ ਪਰ ਅਸਿੱਧੇ ਤੌਰ 'ਤੇ ਆ ਕੇ ਲੜਨਾ ਸ਼ੁਰੂ ਕਰ ਦਿੰਦੀ ਹੈ, ਸੋ ਐਸਾ ਤੁਸੀਂ ਅਸਿੱਧੇ ਤੌਰ 'ਤੇ ਆ ਕੇ ਲੜਦੇ ਹੋ?
ਸਵੈਦ ਸਾਹਿਬ ਨਹੀਂ ਕਿਵੇਂ ਲੜਦੇ ਤੁਸੀਂ ਇਹ ਦੱਸੋ ਕਾਂਗਰਸ ਕਿਵੇਂ ਲੜਦੀ ਹੈ ਮੈਂ ਆਪਣੀ ਗੱਲ ਮੈਂ ਇੱਕ ਮੈਂ ਨਹੀਂ ਰਾਈਟ ਰਾਈਟ ਤੁਸੀਂ ਕੰਪਲੀਟ ਕਰ ਲਓ ਕੰਪਲੀਟ ਕਰ ਲਓ ਇੱਕੋ ਸੈਂਟੈਂਸ ਨਹੀਂ ਕੋਈ ਇੱਕੋ ਨਹੀਂ ਇੱਕੋ ਸੈਂਟੈਂਸ ਆ ਮੇਰਾ ਜੀ ਉਹ ਇਹ ਕਿ ਜਿਹੜੀ ਗੱਲ ਮੈਂ ਕਹਿ ਰਿਹਾ ਕਾਂਗਰਸ ਬਾਰੇ ਜਾਂ ਸਰਪਕਾਰ ਸਿੰਘ ਬਾਦਲ ਹੋਣਾ ਨੇ ਕਹੀ ਹੈ ਉਹ ਕੋਈ ਇਸ ਤਰ੍ਹਾਂ ਨਹੀਂ ਕਿ ਮੈਂ ਐਸ ਏ ਦੇ ਕੋਲੋਂ ਬਣਾ ਕੇ ਕਹਿ ਰਿਹਾ ਜਾਂ ਸਰ ਬਾਦਲ ਨੇ ਉਸ ਵੇਲੇ ਐਵੇਂ ਸਪੀਚ ਦੇ ਤੌਰ 'ਤੇ ਗੱਲ ਕਹਿਣ ਨੂੰ ਕਹਿਤੀ ਜੀ ਉਹਦਾ ਇੱਕ ਬੇਸਿਸ ਸੀ ਉਹ ਇਹ ਸੀ ਕਿ ਜਦੋਂ ਪਿਛਲੀ ਵਾਰੀ ਵਿਧਾਨ ਸਭਾ ਦਾ ਸੈਸ਼ਨ ਹੋਇਆ ਹੈਗਾ ਉਹਦੇ ਵਿੱਚ ਸਰ ਨਵਜੋਤ ਸਿੰਘ ਸਿੱਧੂ ਹੋਣਾ ਨੇ ਖੁੱਲ੍ਹੇਆਮ ਜਿਹੜੇ ਇਹਨਾਂ ਦੇ ਦੂਸਰੇ ਸੀਨੀਅਰ ਆਗੂ ਨੇ ਰੰਧਾਵਾ ਸਾਹਿਬ ਉਹਨਾਂ ਨੂੰ ਇਹ ਕਿਹਾ ਵੀ ਰੰਧਾਵਾ ਸਾਹਿਬ ਹੁਣ ਤੁਸੀਂ ਦੇਖੋ ਤਿਆਰ ਹੋ ਜਾਓ ਐਸ ਜੀ ਪੀ ਸੀ 'ਤੇ ਕਬਜ਼ਾ ਕਰਨਾ ਓਕੇ ਔਰ ਚਲੋ ਜੇ ਉਹਦੇ ਵਿੱਚ ਵੀ ਕੋਈ ਸ਼ੱਕ ਰਹਿ ਜਾਂਦੀ ਜੇ ਉਹਦੇ ਵਿੱਚ ਵੀ ਕੋਈ ਸ਼ੱਕ ਰਹਿ ਜਾਂਦੀ ਅਤੇ ਕੈਪਟਨ ਅਮਰਿੰਦਰ ਸਿੰਘ ਹੁਣੀ ਜਿਹਨਾਂ ਦਾ ਕਿ ਐਸ ਜੀ ਪੀ ਸੀ ਨਾਲ ਕੋਈ ਲੈਣ ਦੇਣ ਨਹੀਂ ਹੋ ਸਕਦਾ ਕਿਉਂਕਿ ਇਹਨਾਂ ਦੀ ਪਾਰਟੀ ਦਾ ਜੋ ਸੰਵਿਧਾਨ ਆ ਉਹ ਕਹਿੰਦਾ ਆ ਵੀ ਅਸੀਂ ਕਿਸੇ ਧਾਰਮਿਕ ਇਸ਼ੂ ਦੇ ਉੱਤੇ ਕੋਈ ਗੱਲ ਨਹੀਂ ਕਰਦੇ ਰਾਈਟ ਉਹਨਾਂ ਨੇ ਖੁੱਲ੍ਹੇਆਮ ਕਹਿਤਾ ਕਿ ਅਸੀਂ ਐਸ ਜੀ ਪੀ ਸੀ ਖੋਣੀ ਆ ਤੋ ਉਸ ਤੋਂ ਬਾਅਦ ਫਿਰ ਜੋ ਬਾਦਲ ਸਾਹਿਬ ਨੇ ਗੱਲ ਕਹੀ ਹੈ ਉਸ ਤੋਂ ਤਾਂ ਫਿਰ ਹੋਰ ਕੁਛ ਕਰਨ ਗੱਲ ਓਕੇ ਮਤਲਬ ਕਿ ਉਹ ਦੈਟ ਵਾਸ ਦਾ ਰਿਐਕਸ਼ਨ ਉਹ ਜਿਹੜਾ ਐਕਸ਼ਨ ਉੱਥੇ ਹੋਇਆ ਸੀ ਉਹਨਾਂ ਰਿਐਕਸ਼ਨ ਉਹਨਾਂ ਨੇ ਦਿੱਤਾ ਠੀਕ ਹੈ ਸਵੈਦ ਸਾਹਿਬ ਤੁਸੀਂ ਅੱਜ ਤੱਕ ਤਾਂ ਮੈਂ ਤੁਹਾਨੂੰ ਦੱਸਿਆ ਨਾ ਅੱਜ ਤੱਕ ਤਾਂ ਰਿਹਾ ਸਿੱਧੇ ਤੌਰ 'ਤੇ ਲੇਕਿਨ ਇਸ ਵਾਰੀ ਤਾਂ ਡਾਇਰੈਕਟਲੀ ਸਵੈਦ ਸਾਹਿਬ ਹੁਣ ਤਾਂ ਦੇਖੋ ਮੈਂ ਸਾਰਿਆਂ ਤੋਂ ਆਂਸਰ ਲਵਾਂਗਾ ਹੁਣ ਤੁਸੀਂ ਪਹਿਲੇ ਤੁਸੀਂ ਫਟਾਫਟ ਦੱਸ ਦਿਓ ਆਈ ਐਮ ਰਨਿੰਗ ਸ਼ਾਰਟ ਆਫ ਟਾਈਮ ਤੁਸੀਂ ਇਲੈਕਸ਼ਨ ਲੜਨੀ ਹੈ ਤੁਸੀਂ ਖੋਣੀ ਹੈ ਕੀ ਕਰਨਾ ਦੇਖੋ ਬੈਂਸ ਸਾਹਿਬ ਬਹੁਤ ਸਿਆਣੇ ਨੇ ਅਤੇ ਬਾਦਲ ਸਾਹਿਬ ਜੋ ਵੀ ਕਹਿੰਦੇ ਨੇ ਉਹਦੇ ਪਿੱਛੇ ਜਿਹੜਾ ਦਿਮਾਗ ਕੰਮ ਕਰਦਾ ਹੈ ਉਹ ਤਾਂ ਬੈਂਸ ਸਾਹਿਬ ਹੀ ਕਰਦਾ ਜੀ ਇਹੀ ਸਮਝਾਉਂਦੇ ਨੇ ਫੂਕ ਮਾਰ ਦਿੰਦੇ ਨੇ ਉਹ ਬੋਲ ਪੈਂਦੇ ਨੇ ਕਿ ਲਾਊਡ ਸਪੀਕਰ ਦੀ ਤਰ੍ਹਾਂ ਮੈਂ ਤਾਂ ਜੰਮਿਆ ਨਹੀਂ ਸੀ ਸਿਆਸਤ ਨੇ ਅਤੇ ਜਿੱਥੋਂ ਤੱਕ ਇਹ ਕਾਂਗਰਸ ਪਾਰਟੀ ਦੇ ਬਾਰੇ ਗੱਲ ਕਰ ਰਹੇ ਨੇ ਕਾਂਗਰਸ ਪਾਰਟੀ ਨੇ ਅੱਜ ਤੱਕ ਨਾ ਕਦੇ ਸਿੱਧੇ ਤੌਰ 'ਤੇ ਨਾ ਕਦੇ ਅਸਿੱਧੇ ਤੌਰ 'ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਚੋਣਾਂ ਦੇ ਵਿੱਚ ਕਦੇ ਕੋਈ ਦਖਲਅੰਦਾਜ਼ੀ ਕੀਤੀ ਨਹੀਂ ਹੈਗੀ ਤੇ ਲੇਕਿਨ ਫਿਰ ਬਿਆਨ ਕਿਉਂ ਆ ਗਏ ਤੇਰੇ ਬਿਆਨ ਕੋ ਆ ਗਏ ਸਵੈਦ ਸਾਹਿਬ ਫਿਰ ਬਿਆਨ ਕਿਉਂ ਆ ਗਏ ਇਹ ਵੀ ਸੁਣੋ ਹਾਂ ਸੁਣੋ ਹਾਂ ਮੈਂ ਦੱਸ ਰਿਹਾ ਨਾ ਠੀਕ ਹੈ ਬਤੌਰ ਸਿੱਖ ਮੈਂ ਕਿਸੇ ਵੀ ਪਾਰਟੀ 'ਚ ਹੋਵਾਂ ਕਿਸੇ ਵੀ ਪਾਰਟੀ 'ਚ ਹੋਵਾਂ ਬਤੌਰ ਸਿੱਖ ਮੇਰਾ ਹੱਕ ਬਣਦਾ ਮੈਂ ਚੋਣਾਂ ਲੜ ਵੀ ਸਕਦਾ ਬਤੌਰ ਸਿੱਖ ਨਵਜੋਤ ਸਿੰਘ ਸਿੱਧੂ ਦਾ ਵੀ ਹੱਕ ਬਣਦਾ ਬਤੌਰ ਸਿੱਖ ਰੰਧਾਵਾ ਸਾਹਿਬ ਦਾ ਵੀ ਹੱਕ ਬਣਦਾ ਬਤੌਰ ਸਿੱਖ ਪੰਜਾਬ ਦਾ ਕੋਈ ਵੀ ਜਿਹੜਾ ਹੈਗਾ ਜਿਵੇਂ ਐਸ ਸੀ ਪੀ ਸੀ ਐਕਟ ਦੇ ਮੁਤਾਬਕ ਵੋਟਰ ਦੀ ਪਰਿਭਾਸ਼ਾ ਹੈਗੀ ਹੈ ਅਤੇ ਜਿਹੜਾ ਕੈਂਡੀਡੇਟ ਉਹਦੀ ਪਰਿਭਾਸ਼ਾ ਹੈਗੀ ਹੈ ਕੋਈ ਵੀ ਕਿਸੇ ਵੀ ਪਾਰਟੀ ਦਾ ਜਿਹੜਾ ਇੱਕ ਸਿੱਖ ਹੈਗਾ ਉਹ ਬਤੌਰ ਸਿੱਖ ਚੋਣਾਂ ਦੇ ਵਿੱਚ ਭਾਗ ਲੈ ਫਿਰ ਤੁਸੀਂ ਠੀਕ ਹੈ ਬਤੌਰ ਸਿੱਖ ਤੁਸੀਂ ਗੱਲ ਕਰਤੀ ਮੇਰੀ ਗੱਲ ਸੁਣੋ ਮੇਰੀ ਗੱਲ ਸੁਣੋ ਤੁਸੀਂ ਬਤੌਰ ਸਿੱਖ ਦੀ ਗੱਲ ਕਰਤੀ ਥੋੜ੍ਹੀ ਦੇਰ ਪਹਿਲੇ ਮੇਰੀ ਫੂਲਕਾ ਸਾਹਿਬ ਨਾਲ ਗੱਲ ਹੋਈ ਮੈਂ ਇਹ ਸਵਾਲ ਪੁੱਛਿਆ ਮੈਂ ਕਿਹਾ ਤੁਸੀਂ ਆਮ ਆਦਮੀ ਪਾਰਟੀ ਕਹਿੰਦੀ ਸਾਡਾ ਕੋਈ ਲੈਣ ਦੇਣ ਨਹੀਂ ਧਰਮ ਰਾਜਨੀਤੀ ਵੱਖਰੀ ਵੱਖਰੀ ਹੈ ਉਹ ਕਹਿੰਦੇ ਜੀ ਮੈਂ ਬਤੌਰ ਸਿੱਖ ਅਤੇ ਬਤੌਰ ਲਾਇਰ ਗੱਲ ਕੀਤੀ ਉਹਨਾਂ ਦਾ ਇਹ ਕਹਿਣਾ ਸੀ ਉਹੀ ਗੱਲ ਐਕਸਕਿਊਜ਼ ਤੁਸੀਂ ਹੁਣ ਲੈ ਲਿਆ ਇਹ ਮਤਲਬ ਕਿ ਇਸ ਦਿਸ ਐਨ ਐਕਸਕਿਊਜ਼ ਆਪਾਂ ਇਹਨੂੰ ਇੱਕ ਬਹਾਨਾ ਬਣੀਏ ਇੱਕ ਸ਼ੀਲਡ ਮੰਨ ਲਈਏ ਕੋਈ ਐਕਸਕਿਊਜ਼ ਨਹੀਂ ਹਾਂ ਨਹੀਂ ਨਹੀਂ ਜੀ ਕੋਈ ਐਕਸਕਿਊਜ਼ ਨਹੀਂ ਹੈਗਾ ਜੇ ਫੁਲਕਾ ਸਾਹਿਬ ਬਤੌਰ ਸਿੱਖ ਗੱਲ ਕਰਦੇ ਨੇ ਚੋਣਾਂ ਬਾਰੇ ਬਤੌਰ ਸਿੱਖ ਮੰਗ ਕਰਦੇ ਨੇ ਠੀਕ ਹੈ ਲੜਨ ਦੀ ਗੱਲ ਕਰਦੇ ਨੇ ਬਤੌਰ ਸਿੱਖ ਕੋਈ ਕਾਨੂੰਨੀ ਬਾਹਰ ਨਹੀਂ ਹੈਗਾ ਠੀਕ ਹੈ ਲੇਕਿਨ ਅੱਜ ਹਾਲਾਤ ਇਹ ਨੇ ਜੀ ਅੱਜ ਹਾਲਾਤ ਇਹ ਨੇ ਮੈਂ ਤਾਂ ਇੱਥੇ ਬੈਠੇ ਨੇ ਮੈਂ ਦੱਸਣਾ ਚਾਹੁੰਦਾ ਤੁਹਾਡੇ ਮਾਧਿਅਮ ਰਾਹੀਂ ਸਾਰੇ ਪੰਜਾਬ ਦੇ ਲੋਕ ਇਹਨਾਂ ਨੂੰ ਅਕਾਲੀ ਦਲ ਨੂੰ ਵੀ ਕਿ ਅੱਜ ਪੰਜਾਬ ਦਾ ਬੱਚਾ ਇਹ ਸਮਝਦਾ ਹੈ ਪੂਰਾ ਸਿੱਖ ਪੰਥ ਵਿਸ਼ਵ ਦਾ ਸਿੱਖ ਪੰਥ ਇਹ ਸਮਝਦਾ ਹੈ ਕਿ ਬਾਦਲ ਪਰਿਵਾਰ ਤੋਂ ਜਿਨ੍ਹਾਂ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਜਿਨ੍ਹਾਂ ਨੇ ਸ੍ਰੀ ਅਕਾਲ ਸਾਹਿਬ ਨੂੰ ਉਹਦੀ ਜਿਹੜੀ ਆਪਣੀ ਸਿਆਸੀ ਤੌਰ 'ਤੇ ਵਰਤੋਂ ਕੀਤੀ ਹੈ ਬਹੁਤ ਬੁਰੇ ਢੰਗ ਨਾਲ ਉਹਨਾਂ ਦੀ ਬਦਨਾਮੀ ਕਰਾਈ ਹੈ ਅੱਜ ਦੋਨਾਂ ਸੰਸਥਾਵਾਂ ਦੀ ਉਹ ਨਿਗਾਰ ਵੱਲ ਨੂੰ ਭੇਜੀਆਂ ਨੇ ਸੋ ਪੂਰਾ ਪੰਥ ਚਾਹੁੰਦਾ ਹੈ ਕਿ ਇਹਨਾਂ ਸੰਸਥਾਵਾਂ ਨੂੰ ਜੋ ਸਿੱਖਾਂ ਦੀਆਂ ਸਿਰਮੌਰ ਸੰਸਥਾਵਾਂ ਨੇ ਬਾਦਲ ਪਰਿਵਾਰ ਤੋਂ ਇਹਨਾਂ ਨੂੰ ਆਜ਼ਾਦ ਕਰਾਵੇ ਠੀਕ ਹੈ ਆਜ਼ਾਦ ਕਰਾਇਆ ਜਾਵੇ ਵੈਸੇ ਮੈਂ ਇੱਕ ਮਿੰਟ ਆਣਾ ਅਮਰਿੰਦਰ ਜੀ ਕੀ ਕਹੋਗੇ ਪੂਰੇ ਪੰਜਾਬ ਦੇ ਲੋਕਾਂ ਦੀ ਆਜ਼ਾਦ ਕਰਾਇਆ ਜਾਵੇ ਭਾਵਨਾ ਹੈ ਰਾਈਟ ਮੇਰੇ ਕੋਲ ਟਾਈਮ ਘੱਟ ਹੈ ਠੀਕ ਹੈ ਸਵੈਦ ਸਾਹਿਬ ਅਮਰਿੰਦਰ ਜੀ ਕੀ ਕਹੋਗੇ ਇਤਫਾਕ ਰਹੇ ਸਵੈਦ ਸਾਹਿਬ ਨਾਲ ਵਾਲੀਆ ਜੀ ਮੈਂ ਦੋਨੋਂ ਬੰਦਿਆਂ ਨਾਲ ਇਤਫਾਕ ਨਹੀਂ ਰੱਖਦਾ ਕੈਪਟਨ ਸਾਹਿਬ ਡਿਲੀਵਰ ਨਹੀਂ ਕਰ ਸਕੇ ਬੇਅਦਬੀ ਦੇ ਮਾਮਲੇ ਤੇ ਧਿਆਨ ਹਟਾਉਣ ਲਈ ਐਸਜੀਪੀਸੀ ਦੀ ਇਲੈਕਸ਼ਨ ਦਾ ਉਹਨਾਂ ਨੇ ਸ਼ੋਸ਼ਾ ਛੱਡਤਾ ਹੈ ਆਉਣ ਵਾਲੇ 2 ਸਾਲ ਦੇ ਵਿੱਚ ਐਸਜੀਪੀਸੀ ਦੀ ਇਲੈਕਸ਼ਨ ਨਹੀਂ ਹੋ ਸਕਦੀ ਕਿਉਂਕਿ ਇਲੈਕਸ਼ਨ ਕੋਡ ਲੱਗਣ ਵਾਲਾ ਇਲੈਕਸ਼ਨ ਕੋਡ ਲੱਗਣ ਵਾਲਾ ਵਿਧਾਨ ਸਭਾ ਦੇ ਵਿੱਚ ਸ਼ੋਸ਼ਾ ਛੱਡਤਾ ਅਸੀਂ ਇਲੈਕਸ਼ਨ ਐਸਜੀਪੀਸੀ ਤੇ ਕਬਜ਼ਾ ਕਰਨਾ ਕਬਜ਼ਾ ਤਾਂ ਕਰੂੰਗੇ ਜੇ ਚੋਣ ਹੋਏਗੀ ਚੋਣ ਹੋਵੇ ਨਹੀਂ ਕਿਹਾ ਕੈਪਟਨ ਸਾਹਿਬ ਨੇ ਠੀਕ ਹੈ ਕੈਪਟਨ ਸਾਹਿਬ ਨੇ ਕਦੇ ਨਹੀਂ ਕਿਹਾ ਤੁਹਾਡੇ ਨਾ ਵਿਧਾਨ ਸਭਾ ਦੇ ਅੰਦਰ ਕਿਹਾ ਨਾ ਬਾਹਰ ਕਿਹਾ ਠੀਕ ਹੈ ਓਕੇ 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 ਸਵੈਦ ਸਾਹਿਬ ਠੀਕ ਹੈ ਬੇਅਦਬੀ ਦਾ ਨਿਆਂ ਦਵਾਉਣਾ ਉਹਦੀ ਗੱਲ ਨਹੀਂ ਕਰ ਰਹੇ ਬੰਦੇ ਮਰੇ ਹਨ ਪੰਚਾਇਤੀ ਪੁਲਿਸ ਨੇ ਬੰਦੇ ਮਾਰੇ ਆ ਉਹਦੇ ਨਿਆਂ ਨਹੀਂ ਕਰਾ ਰਹੇ ਉਹਦਾ ਧਿਆਨ ਹਟਾਉਣ ਲਈ ਐਸਜੀਪੀਸੀ ਦੀ ਚੋਣਾਂ ਦਾ ਗੱਲ ਛੇੜਤੀ ਜਿਹੜੀ ਹੋ ਹੀ ਨਹੀਂ ਸਕਦੀ ਟੈਕਨੀਕਲ ਜਿਹੜੀ ਹੋ ਹੀ ਨਹੀਂ ਸਕਦੀ ਇਕਬਾਲ ਜੀ ਠੀਕ ਹੈ ਰਨਿੰਗ ਸ਼ਾਰਟ ਆਫ ਟਾਈਮ ਸਰ ਠੀਕ ਹੈ ਇਕਬਾਲ ਜੀ
ਗੌਰਵ ਜੀ ਗੱਲ ਏਦਾਂ ਦੇਖੋ ਇਹ ਜਿਹੜੇ ਐਲੀਗੇਸ਼ਨ ਹੈ ਨਾ ਇੱਕ ਦੂਜੇ ਤੇ ਆਪਾਂ ਲਾਉਂਦੇ ਹਾਂ ਪਹਿਲਾਂ ਅਕਾਲੀ ਦਲ ਨੂੰ ਆਪਣਾ ਸਟੈਂਡ ਕਲੀਅਰ ਕਰਨਾ ਚਾਹੀਦਾ ਵੀ ਇਹ ਰਾਜਨੀਤਿਕ ਪਾਰਟੀ ਹੈ ਕਿ ਧਾਰਮਿਕ ਪਾਰਟੀ ਹੈ ਕਿਉਂਕਿ ਇਲੈਕਸ਼ਨ ਕਮਿਸ਼ਨ ਕਦੇ ਕਿਸੇ ਨੂੰ ਅਲਾਉ ਨਹੀਂ ਕਰਦਾ ਤੁਸੀਂ ਧਰਮ ਦੀ ਯਾਰ ਜਾਤ ਦੀ ਇਸਤੇਮਾਲ ਕਰੋ ਜੇ ਇਹ ਕਰਦੇ ਆ ਤਾਂ ਦੂਜਿਆਂ ਦਾ ਵੀ ਉੱਡਾ ਹੀ ਹੱਕ ਹੈ ਜੇ ਇਹ ਨਹੀਂ ਕਰਦੇ ਇਹ ਕਹਿੰਦੇ ਵੀ ਅਸੀਂ ਪਿਓਰ ਰਾਜਨੀਤਿਕ ਪਾਰਟੀ ਹੈ ਤਾਂ ਦੂਜਿਆਂ ਨੂੰ ਵੀ ਕਹਿਣਾ ਦਾ ਇਹਨਾਂ ਦਾ ਹੱਕ ਬਣਦਾ ਇਸ ਕਰਕੇ ਉਹ ਉਵੇਂ ਇਹਨਾਂ ਨੇ ਬਰਾਬਰ ਹਿੱਸਾ ਲੈਣਗੇ ਜੇ ਐਜ ਏ ਸਿੱਖ ਹੋ ਬੰਦਕ ਨੀ ਹੈ ਗੁਰਦੁਆਰਾ ਐਕਟ ਤੁਸੀਂ ਪੜ੍ਹ ਕੇ ਦੇਖ ਲੋ ਇਹ ਸਿਰਫ ਇਹਨਾਂ ਨੇ ਹਾਈਜੈਕ ਕਰ ਲਿਆ ਉਹਨੂੰ ਇਹ ਗੱਲਾਂ ਨੀ ਚੱਲਣੀਆਂ ਕਿਹਨਾਂ ਨੇ ਹਾਈਜੈਕ ਕੀਤਾ ਸਵਾਲ ਨਹੀਂ ਉੱਠਦੇ ਜਦ ਤੱਕ ਐਜੀਪੀਸੀ ਦਾ ਕਦੇ ਵੀ ਇਲੈਕਸ਼ਨ ਨਹੀਂ ਕਰਾਉਂਦੇ ਜਦ ਤੱਕ ਸਵਾਲ ਨਹੀਂ ਉੱਠਦੇ ਹੈਗੇ ਠੀਕ ਹੈ ਇਸ ਵਾਰ ਸਵਾਲ ਉੱਠੇ ਹੁਣ ਇਲੈਕਸ਼ਨ ਆਊਗੀ ਇਹ ਕੀ ਗੱਲ ਹੈ ਵੀ ਗੁਰਦੁਆਰਾ ਐਕਟ ਕਮੇਟੀ ਸਿੱਖਾਂ ਦੀ ਭਾਵਨਾ ਨਾਲ ਇਹ ਖੇਲਦੇ ਹੀ ਰਹੋਗੇ ਅੱਜ ਤੱਕ ਆਨੰਦ ਮਾਰਜ ਐਕਟ ਪੰਜਾਬ ਚ ਲਾਗੂ ਨਹੀਂ ਹੋ ਸਕਿਆ ਕੇਜਰੀਵਾਲ ਨੇ ਉੱਥੇ ਕਰਤਾ ਪਾਕਿਸਤਾਨ ਚ ਹੋ ਗਿਆ ਠੀਕ ਹੈ ਧਰਮ ਠੀਕ ਹੈ ਰਾਣੂ ਸਾਹਿਬ ਨੂੰ ਇਹ ਕਿਉਂ ਇਸਤੇਮਾਲ ਕਰਦੇ ਹੈਗੇ ਰਾਣੂ ਸਾਹਿਬ ਕਲੋਜ਼ਿੰਗ ਸਰ ਮੈਂ ਦੱਸਣਾ ਚਾਹੁੰਦਾ ਗੌਰਵ ਜੀ ਮੇਰੇ ਕੋਲ ਟਾਈਮ 10 ਸੈਕਿੰਡ ਹੈ ਸਰ ਪਲੀਜ਼ ਪੁਆਇੰਟ ਅਪ ਸਿੱਖ ਗੁਰਦੁਆਰਾ ਐਕਟ ਦੇ ਵਿੱਚ ਸਹਾਇਤਾਰੀ ਸਿੱਖ ਅੱਜ ਵੀ ਡੈਫੀਨੇਸ਼ਨ ਦੇ ਵਿੱਚ ਖੜੇ ਆ ਅੱਜ ਵੀ ਡੈਫੀਨੇਸ਼ਨ ਚ ਖੜੇ ਆ ਔਰ ਅਦਾਲਤ ਦੇ ਵਿੱਚ ਖੜੇ ਆ ਸਿੱਖ ਖੜੇ ਆ ਰਾਈਟ ਔਰ ਸਾਡਾ ਅੱਜ ਵੀ ਅਦਾਲਤ ਦੇ ਵਿੱਚ ਕੇਸ ਚੱਲ ਰਿਹਾ ਔਰ 2009 ਦੇ ਵਿੱਚ ਕਨਸਟੀਟਿਊਐਂਸੀਆਂ ਲੇਡੀਜ਼ ਵਾਸਤੇ ਪਲੂਰਲ ਨੋਟੀਫਿਕੇਸ਼ਨ ਰਾਹੀਂ ਇੱਦਾਂ ਹੀ ਇਹਨਾਂ ਨੇ ਖੜੀਆਂ ਕੀਤੀਆਂ ਸੀ ਜਿਹੜੀਆਂ ਕਿ ਉਹ ਵੀ ਪੈਂਡਿੰਗ ਪਈਆਂ ਠੀਕ ਹੈ ਸੋ ਐਸਡੀਪੀਸੀ ਦੀ ਚੋਣਾਂ ਹੋਣੀ ਚਾਹੀਦੀ ਹੈ ਰਾਈਟ ਆਈ ਗਾਟ ਯਰ ਪੁਆਇੰਟ ਐਸਡੀਪੀਸੀ ਦੀ ਚੋਣਾਂ ਹੋਣੀ ਚਾਹੀਦੀਆਂ ਅਕਾਲੀ ਦਲ ਦੀ ਕਿਹਨਾਂ ਹੋਣੀ ਚਾਹੀਦੀ ਹੈ ਕਦੋਂ ਹੋਣੀ ਹੈ ਸਹੀ ਤਰੀਕੇ ਤੋਂ ਨਹੀਂ ਹੋਣੀ ਕਿਵੇਂ ਹੋਏਗਾ ਰਾਈਟ ਇਹ ਵੀ ਦੱਸ ਦਿੰਦਾ ਮੈਂ ਬਿਨਾਂ ਸਹੀ ਤਰੀਕੇ ਸਿੱਖ ਆਈ ਅਪੋਲੋਜਾਈਜ਼ ਆਈ ਐਮ ਰਨਿੰਗ ਸ਼ਾਰਟ ਆਫ ਟਾਈਮ ਆਈ ਅਪੋਲੋਜਾਈਜ਼ ਆਈ ਐਮ ਰਨਿੰਗ ਸ਼ਾਰਟ ਆਫ ਟਾਈਮ ਪਲੀਜ਼ ਇਲੈਕਸ਼ਨ ਹੋਣੀ ਚਾਹੀਦੀਆਂ ਸਾਰਿਆਂ ਦੇ ਇੱਕ ਮਤ ਪਰ ਕਿਵੇਂ ਹੋਣਗੀਆਂ ਬੈਦ ਸਾਹਿਬ ਤੁਸੀਂ ਵੀ ਸਪੋਰਟ ਕਰੋ ਸਵੈਦ ਸਾਹਿਬ ਤੁਸੀਂ ਵੀ ਕਰੋ ਤਾਂ ਹੀ ਇਲੈਕਸ਼ਨਾਂ ਹੋ ਪਾਣਗੀਆਂ ਤੁਸੀਂ ਸਾਰੇ ਸਾਡੇ ਨਾਲ ਜੁੜੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਬਿਲਕੁਲ ਕਰਾਂਗੇ ਜੀ ਇਜਾਜ਼ਤ ਦਿਓ ਧੰਨਵਾਦ